In the Old Testament, अभी मैं पुराने नियम दे बैठे, अखिल दे बैठे जाऊंगी मैं, तकरीबन सारे पैन पर मैंने पता वा, मैं बचन जेड़ा भी शेयर करते हैं परमेश्वर दो जिंदा मेरा पुराने नियम तो हूँ दवा, मैं एक ही सोचा सी मैं कभी चल नहीं प्रभु एक ही पुराने नियम तो नहीं नमे तो प्रभु के अंदर कितनी थोड़ा जब टच कर दे मैं खा चल ठीक कर दूँ. As you all know that most of the time I shared the word of God from the Old Testament, but today I'm gonna go on it in the last because Lord said no, it's okay, just give it Lord by touch. अयूब की किताब है जेडी ओ भजन तो पहली किताब है और मोस्ट अखीर की किताब है. And Job is the first book from the before the book of Psalm. जेडी अयूब की किताब है ओदा अपन एक दो वर्सा पढ़ते हैं चैप्टर 23:3-4 पढ़ांगे पर सारे मैसेज के बीच में ओदा किथे नहीं नोन लेना एंड के बीच ही लेना है. Job 23 word 3 and 4 Oh, that I knew where I might find him, that I might come to his feet. I would present my case before him and fill my mouth with arguments. ਪੰਜਾਬੀ ਦੇ ਵਿੱਚ ਲਿਖਿਆ ਕਹਿੰਦਾ ਕਾਸ਼ ਮੈਂ ਜਾਣਦਾ ਹੁੰਦਾ ਕਿ ਉਹ ਕਿੱਥੇ ਹੈ ਅਤੇ ਕਹਿੰਦਾ ਉਸਦੇ ਕੋਲ ਕਿਸ ਤਰ੍ਹਾਂ ਪਹੁੰਚਿਆ ਜਾ ਸਕਦਾ ਹੈ ਤਾਂ ਮੈਂ ਉਸਦੇ ਨਾਲ ਆਪਣਾ ਉਸਦੇ ਸਾਹਮਣੇ ਆਪਣਾ ਮਾਮਲਾ ਰੱਖਦਾ ਅਤੇ ਆਪਣੀਆਂ ਦਲੀਲਾਂ ਉਸਨੂੰ ਦਿੰਦਾ. ਮੈਂ ਜਾਣਨਾ ਚਾਹੁੰਦਾ ਹਾਂ ਕਿ ਉਹ ਕੀ ਕਹਿੰਦਾ ਅਤੇ ਮੈਨੂੰ ਕੀ ਉੱਤਰ ਦਿੰਦਾ. ਹਾਲੇਲੂਇਆ. I would know the word which he would answer me and understand what he would say to me. Hallelujah. ਪ੍ਰਭੂ ਤੇਰਾ ਸ਼ੁਕਰ ਕਰਦੇ ਹਾਂ ਤੇਰੇ ਪਵਿੱਤਰ ਬਚਨ ਦੇ ਵਾਸਤੇ ਪਰਮੇਸ਼ਰ ਖੁਦਾਵੰਦਾ ਅੱਜ ਇੱਕ ਇੱਕ ਦੇ ਨਾਲ ਤੇਰਾ ਬਚਨ ਗੱਲ ਕਰੇ ਪਰਮੇਸ਼ਰ ਖੁਦਾਵੰਦਾ ਤੇਰੇ ਪਵਿੱਤਰ ਨਾਮ ਨੂੰ ਮਹਿਮਾ ਮਿਲੇ ਤੇਰੇ ਪਵਿੱਤਰ ਨਾਮ ਨੂੰ ਜਲਾਲ ਮਿਲੇ ਇਹੀ ਅਸੀਂ ਮੰਗਦੇ ਹਾਂ ਇਹੀ ਤੁਸੀਂ ਮੰਗਦੇ ਹੋ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ. ਆਮੀਨ ਆਮੀਨ ਹਾਲੇਲੂਇਆ. ਕਿੰਨੇ ਜਾਣਿਆਂ ਨੇ ਵੀ ਪਿਛਲੇ ਦਿਨਾਂ 'ਚ ਨਹੀਂ ਪਿਛਲੇ ਹਫ਼ਤਿਆਂ 'ਚ ਨਹੀਂ ਪਿਛਲੇ ਮਹੀਨੇ ਦੇ ਵਿੱਚ ਕਿੰਨੇ ਜਾਣਿਆਂ ਨੇ ਬਰਕਤ ਪਾਈ ਆ. ਹਾਊ ਮੈਨੀ ਆਫ ਅਸ ਗਟ ਬਲੈਸਡ ਇਨ ਦ ਲਾਸਟ ਮੰਥ 35 ਡੇ 35 ਦਿਨ ਆਪਾਂ ਸਾਰਿਆਂ ਨੇ ਇੰਜੋਏ ਕੀਤਾ ਪਰਮੇਸ਼ਰ ਨਾਲ. ਐਂਡ ਵੀ ਹੈਵ ਬੀਨ ਇੰਜੋਏਡ ਫਰਮ ਲਾਸਟ 30-35 ਡੇਸ. ਅੱਜ ਵੀ ਕਰਾਂਗੇ. ਐਂਡ ਵੀ ਗੋਇੰ ਇੰਜੋਏ ਇਟ ਟੂ ਟੂਡੇ. ਅੱਜ ਕੀ ਮੈਂ ਕਰਾਂਗੀ ਕਿ ਪਾਸਟਰ ਜੀ ਹਮੇਸ਼ਾ ਜਦੋਂ ਗੱਲ ਕਰਦੇ ਹੋ ਛੋਲੇ ਭਟੂਰੇ ਦੀ ਗੱਲ ਕਰਦੇ ਆ. ਐਸ ਪਾਸਟਰ ਜੀ ਆਲਵੇਸ ਟਾਕ ਅਬਾਊਟ ਛੋਲੇ ਭਟੂਰੇ. ਉਹਨਾਂ ਨੇ ਛੋਲੇ ਭਟੂਰੇ ਉਹਨੇ ਖਾਧੇ ਨਹੀਂ ਹੋਣੇ ਜਿੰਨੇ ਉਹ ਗੱਲ ਕਰਕੇ ਗਏ ਨੇ. ਐਂਡ ਹੀ ਹੈਵਨਟ ਈਟ ਮਚ ਐਸ ਹੀ ਟਾਕਡ ਅਬਾਊਟ ਇਟ. ਇਹ ਤੋਂ ਬਗੈਰ ਚਿਕਨ ਮੀਟ ਜੋ ਵੀ ਕੁਝ ਪਰ ਪਤਾ ਕੀ ਆ ਭੇਦ ਦੀ ਗੱਲ ਇਹ ਆ ਵੀ ਜਿੰਨੀ ਉਹ ਸਾਰੀਆਂ ਚੀਜ਼ਾਂ ਇਹ ਮਤਲਬ ਦੇ ਨਾਂ ਲੈ ਕੇ ਗਏ ਆ ਅੱਜ ਉਹਨਾਂ ਦੀ ਜਿਹੜੀ ਆਪਾਂ ਨੂੰ ਉਹ ਤਾਕਤ ਮਿਲੀ ਅੱਜ ਉਸ ਤਾਕਤ ਨਾਲ ਆਪਾਂ ਬਚਨ ਨੂੰ ਪ੍ਰਚਾਰ ਕਰ ਰਹੇ ਹਾਂ. ਆਈ ਵਿਲ ਸ਼ੇਅਰ ਦ ਵਰਡ ਫਰਮ ਦ ਸੇਮ ਪਾਵਰ ਦੈਟ ਹੀ ਗੋਟ ਅਪ ਫਰਮ ਲਾਸਟ ਵਰਡ ਦੈਟ ਹੀ ਸ਼ੇਅਰਡ ਵਿਦ ਅਸ. ਪਰਮੇਸ਼ਰ ਦੇ ਪ੍ਰਚਾਰੇ ਹੋਏ ਬਚਨ ਜਿਹੜੇ ਸੀਗੇ ਉਹਨਾਂ ਨੂੰ ਆਪਾਂ ਸਾਰਿਆਂ ਨੇ ਇੰਜੋਏ ਕੀਤਾ. ਵੀ ਇੰਜੋਏਡ ਆਲ ਦ ਵਰਡਸ ਵਰਡ ਆਫ ਗੋਡ ਪੀਸ ਬਾਈ ਪਾਸ. ਜੋ ਆਪਾਂ ਤਾਕਤ ਪ੍ਰਾਪਤ ਕੀਤੀ ਪਤਾ ਕਾਤੋਂ. ਐਂਡ ਯੂ ਨੋ ਵਾਈ ਵੀ ਗੋਟ ਦ ਸਟਰੈਂਥ ਫਰਮ ਇਟ. ਤਾਂ ਕਿ ਉਹ ਜਿਹੜੇ ਹੋਣ ਵਾਲੇ ਹਮਲੇ ਨੇ ਉਹਨਾਂ ਦੇ ਉੱਤੇ ਅਸੀਂ ਜਿੱਤ ਪਾ ਸਕੀਏ ਤੇ ਉਹ ਹਮਲਿਆਂ ਨੂੰ ਅਸੀਂ ਬਿਲਕੁਲ ਰੱਦ ਸੱਦ ਕਰ ਸਕੀਏ. So that we can just destroy all the attacks of Satan and we can win it. ਕਿਉਂਕਿ ਪੈਣਾ ਪ੍ਰਭੂ ਇਹ ਕੋਈ ਨਵੀਂ ਗੱਲ ਨਹੀਂ ਗੀ 30-35 ਸਾਲ ਹੋ ਗਏ ਆਪਾਂ ਨੂੰ ਪਰਮੇਸ਼ਰ ਦੀ ਸੇਵਾ ਦੇ ਵਿੱਚ ਲੱਗਿਆ ਨੂੰ. ਕਸ ਬ੍ਰਦਰਸ ਐਂਡ ਸਿਸਟਰ ਦਿਸ ਇਜ਼ ਨਾਟ ਨਿਊ ਥਿੰਗਸ ਵੀ ਹੈਵ ਬੀਨ ਸਰਵਿੰਗ ਯੂ ਲਾਰਡ ਫਰਮ ਲਾਸਟ 30 ਹਰ ਵਾਰ ਕਿੰਨੀਆਂ ਹਰੇਕ ਸਾਲ ਕੋਈ ਕਨਵੈਨਸ਼ਨ ਹੁੰਦੀ ਆ ਕੋਈ ਵੱਡੀਆਂ ਮੀਟਿੰਗਾਂ ਹੁੰਦੀਆਂ ਕਦੇ ਕੁਛ ਉਹਨਾਂ ਤੋਂ ਬਾਅਦ ਹਮਲੇ ਹੋਣੇ ਹੀ ਹੋਣੇ ਨੇ. And every time after the big congregations or conventions, Satan always tried to attack on the people. ਉਹ ਜਿਹੜੀ ਆਪਾਂ ਬਰਕਤ ਪ੍ਰਾਪਤ ਕੀਤੀ ਆ ਉਹ ਇਹਨਾਂ ਦਿਨਾਂ 'ਚ ਫਿਰ ਆਪਣੇ ਕੰਮ ਹੁੰਦੀ ਆ. And the blessings that we received from those congregations we can use it in these days. ਪਰ ਜਿਹੜਾ ਸ਼ੈਤਾਨ ਆ ਉਹ ਆਪਣੀ ਜਿੰਨਾ ਮਰਜ਼ੀ ਜ਼ੋਰ ਲਾ ਲਏ ਉਹ ਨਾ ਸਾਨੂੰ ਡਿਸਕਰੇਜ ਕਰ ਸਕਦਾ ਨਾ ਸਾਨੂੰ ਸੈੱਟ ਸਕਦਾ ਨਾ ਸਾਨੂੰ ਡੇਗ ਸਕਦਾ. And doesn't matter how much Satan tries, he cannot destroy us, he cannot let us fall down. ਪਰਮੇਸ਼ਰ ਦੇ ਵਚਨ 'ਚ ਕਿਹਾ ਕਹਿੰਦਾ ਕੋਈ ਹਥਿਆਰ ਨਹੀਂ ਬਣਿਆ ਨਹੀਂਗਾ ਜਿਹੜੀ ਤੁਹਾਨੂੰ ਹਾਨੀ ਪਹੁੰਚਾਊਗਾ. And in the word of God it says there is not such a weapon that can destroy you. So ਅਸੀਂ ਅੜੇ ਰਹਾਂਗੇ ਖੜੇ ਰਹਾਂਗੇ ਅੜੇ ਹਾਂ ਅੜੇ ਖੜੇ ਹਾਂ. And we will stand firm and determined in the service of God. ਇਹ ਸੱਜ ਦੇ ਪ੍ਰਚਾਰ ਦੇ ਵਿੱਚ ਆ ਕਿ ਪਾਸਟਰ ਜੀ ਉਹਨਾਂ ਨੇ ਜਿਹੜਾ 30-35 ਦਿਨ ਪ੍ਰਚਾਰ ਕੀਤਾ ਉਹਨਾਂ ਦੇ ਵਿੱਚੋਂ ਝਲਕੀਆਂ ਲਵਾਂਗੇ. And we can have a glance of the last word of God that shared by Pastor ji. ਤਾਂ ਕਿ ਆਪਾਂ ਉਸ ਤਾਕਤ ਨੂੰ ਦੁਬਾਰਾ ਫੇਰ ਮਹਿਸੂਸ ਕਰ ਸਕੀਏ. So that we could feel the same strength again. Pastor ji ਜਦੋਂ ਆਏ ਸੀਗੇ ਉਹਨਾਂ ਦਿਨਾਂ ਵਿੱਚ ਪੈਂਟੇਕਸ ਦੇ ਦਿਨ ਚੱਲਦੇ ਸੀਗੇ. And when Pastor ji came it was a Pentecostal days. ਤੇ ਉਹਨਾਂ ਨੇ
ਆਪਾਂ ਨੂੰ ਬਹੁਤ ਪ੍ਰਚਾਰ ਕੀਤਾ ਪਾਕ ਰੂਹ ਦੇ ਵਿੱਚ ਬਣੇ ਰਹਿਣ ਲਈ ਰੂਹ ਦੇ ਵਿੱਚ ਭਰਨ ਦੇ ਲਈ ਰੂਹ ਦੇ ਵਿੱਚ ਦੁਆਵਾਂ ਕਰਨ ਦੇ ਲਈ ਐਂਡ ਹੀ ਪ੍ਰੀਚਡ ਅਬਾਊਟ ਹਾਊ ਵੀ ਕੈਨ ਬੀ ਇਨ ਦਾ ਹੋਲੀ ਸਪਿਰਿਟ ਐਂਡ ਹਾਊ ਵੀ ਕੈਨ ਫਿਲ ਵਿਦ ਦਾ ਹੋਲੀ ਸਪਿਰਿਟ ਐਂਡ ਹਾਊ ਕੈਨ ਵੀ ਵਾਕ ਵਿਦ ਦਾ ਤਾਂ ਕਿ ਆਪਾਂ ਸਾਰੇ ਉਹਨਾਂ ਦੇ ਨਾਲ ਅੱਜ ਆਪਾਂ ਉਹ ਸਾਰੇ ਜਿੰਨੇ ਵੀ ਬਚਨ ਸੀਗੇ ਉਹਨਾਂ ਦੇ ਉਹਨਾਂ ਨੂੰ ਲੈ ਕੇ ਤੇ ਆਪਾਂ ਅੰਕਰੇਜ ਹੋਈਏ ਤੇ ਆਪਾਂ ਸ਼ੈਤਾਨ ਦਾ ਮੁੜ ਕੇ ਮੁਕਾਬਲਾ ਕਰਨ ਵਾਸਤੇ ਖੜੇ ਹੋ ਜਾਈਏ ਸੋ ਦੈਟ ਵੀ ਕੁਡ ਗੈਟ ਇਨਕਰੇਜ ਫਰਮ ਦੋਸ ਵਰਡ ਐਂਡ ਵੀ ਕੈਨ ਕੰਪੀਟ ਵਿਦ ਦ ਸੈਟਨ ਇਹ ਵੀ ਕੋਈ ਨਵੀਂ ਗੱਲ ਨਹੀਂ ਕਿ ਜਿਹੜੀਆਂ ਰੂਹ ਦੀਆਂ ਗੱਲਾਂ ਹੁੰਦੀਆਂ ਨੇ ਉਹ ਬਹੁਤ ਛੇਤੀ ਫਿਸਲ ਜਾਂਦੀਆਂ ਨੇ ਐਂਡ ਇਟ ਇਜ਼ ਨਾਟ ਅ ਨਿਊ ਥਿੰਗ ਦੈਟ ਵੀ ਈਜ਼ੀਲੀ ਲੂਜ਼ ਦ ਵਰਡ ਆਫ ਅ ਸਪਿਰਿਟ ਤੇ ਉਹ ਜਿੰਨੀਆਂ ਮਰਜ਼ੀ ਸ਼ੇਅਰ ਆਪਾਂ ਨੂੰ ਪਤਾ ਵੀ ਉਦੋਂ ਆਪਾਂ ਸਾਰੇ ਸੁਣਦੇ ਹਾਂ ਪਰ ਅਗਲੇ ਟਾਈਮ ਨੂੰ ਐਸਾ ਕੋਈ ਹਮਲਾ ਹੁੰਦਾ ਜਾਂ ਉਹ ਸਾਰੀਆਂ ਗੱਲਾਂ ਆਪਾਂ ਤੋਂ ਸਲਿਪ ਹੋ ਜਾਂਦੀਆਂ ਐਂਡ ਐਸ ਵੀ ਨੋ ਦੈਟ ਵੀ ਆਲ ਲਿਸਨ ਦੈਟ ਵੀ ਟ੍ਰਾਈ ਟੂ ਅਕਨੋਲਜ ਇਟ ਬਟ ਵੈਨੇਵਰ ਸੈਟਨ ਟ੍ਰਾਈ ਟੂ ਅਟੈਕ ਔਨ ਅਸ ਵੀ ਜਸਟ ਲੂਸ ਇਟ ਇਹੀ ਕਾਰਨ ਆ ਪਾਸਟਰ ਜੀ ਆਪਾਂ ਨੂੰ ਪੂਰੇ ਜ਼ੋਰ ਨਾਲ ਕਹਿ ਕੇ ਗਏ ਕਿ ਪਾਕ ਰੂਹ ਦੇ ਨਾਲ ਆਪਣੇ ਆਪ ਨੂੰ ਭਰ ਕੇ ਰੱਖੋ ਤਗੜੇ ਰਹੋ ਕਿਉਂਕਿ ਤੁਸੀਂ ਜਾਣਦੇ ਹੋ ਉਹਦੀਆਂ ਚਾਲਾਂ ਨੂੰ That's why Pastor Dee pressurized on filling with the Holy Spirit and take the talks of Holy Spirit. Oh, sara mahina takriban Pentecost da mahina si jive Christmas da mahina hunda hunda. And it was the whole month of Pentecost, like say like the Christmas. Pentecost wale din, us tyohar wale din jehda pavitra atma si oh lokan de utte utriya. And during the day of Pentecost, the Holy Spirit was poured out on the people. ਲੋਕਾਂ ਤੇ ਉਤਰਿਆ ਚਰਚ ਦਾ ਜਨਮ ਹੋਇਆ ਰੂਹਾਂ ਦਾ ਜਨਮ ਹੋਇਆ ਐਂਡ ਇਟ ਕੇਮ ਔਨ ਦ ਪੀਪਲ ਐਂਡ ਦ ਨਿਊ ਲਾਈਵਸ ਵਰ ਬੋਰਨ ਪਰ ਪਰਮੇਸ਼ਰ ਮਨੁੱਖ ਬਣ ਕੇ ਧਰਤੀ ਦੇ ਉੱਤੇ ਆਇਆ ਐਂਡ ਲੋਰਡ ਕੇਮ ਇਨ ਦ ਹਿਊਮਨ ਫਾਰਮ ਔਨ ਦ ਅਰਥ ਤੇ ਉਹ 30 ਸਾਲ ਤਕਰੀਬਨ ਰਹਿਣ ਤੋਂ ਬਾਅਦ 3 ਸਾਲ ਉਹਨਾਂ ਦੀ ਮਿਨਿਸਟਰੀ ਸੀ ਉਸ ਤੋਂ ਬਾਅਦ ਉਹ ਸਲੀਬ ਤੇ ਗਏ ਐਂਡ ਹੀ ਸਟੇਡ ਫਾਰ 30 ਇਅਰਸ ਐਂਡ ਹਿਸ ਮਿਨਿਸਟਰੀ ਵਾਸ ਫਾਰ 3 ਇਅਰਸ ਐਂਡ ਦੈਨ ਹੀ ਵੈਂਟ ਔਨ ਦ ਕ੍ਰਾਸ ਤੀਜੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਤੇ 40 ਦਿਨ ਜਿਉਂਦੇ ਰਹੇ ਐਂਡ ਔਨ ਦ 3rd ਡੇ ਹੀ ਵਾਸ ਰਿਜ਼ਨ ਐਂਡ ਹੀ ਵਾਸ ਅਲਾਈਵ ਫਾਰ 40 ਡੇਸ ਤੇ 40 ਦਿਨਾਂ ਦੇ ਵਿੱਚ 11 ਵਾਰ ਤਕਰੀਬਨ ਉਹ ਆਪਣੇ ਚੇਲਿਆਂ ਨੂੰ ਵੱਖ-ਵੱਖ ਥਾਵਾਂ ਦੇ ਉੱਤੇ ਮਿਲਦੇ ਰਹੇ ਦਿਖਾਈ ਦਿੰਦੇ ਰਹੇ ਐਂਡ ਇਨ ਦੋਸ 40 ਡੇਸ ਹੀ ਯੂਜ਼ ਟੂ ਕਮ ਟੂ ਹਿਸ ਅਪੋਸਟਲਸ ਜਦੋਂ ਉਹ 40ਵੇਂ ਦਿਨ ਜਦੋਂ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਉੱਪਰ ਸਵਰਗ ਨੂੰ ਚੱਕੇ ਗਏ ਔਨ ਦ 40th ਡੇ ਵੈਨ ਲੋਰਡ ਵੈਂਟ ਟੂ ਦ ਹੈਵਨ ਜਿਵੇਂ ਹੀ ਉਹ ਜਾਂਦੇ ਨੇ ਉਹ ਗਏ ਦੋ ਬੰਦੇ ਆਣ ਕੇ ਨਾਲ ਹੀ ਫੜ ਕੇ ਲੋਕਾਂ ਦੇ ਐਂਡ ਇਨ ਦ ਮੀਨ ਟਾਈਮ ਹੀ ਵਾਸ ਗੋਇੰਗ ਅਪ ਟੂ ਦ ਹੈਵਨ ਬਟ ਟੂ ਪੀਪਲ ਕੇਮ ਐਂਡ ਸਟੈਂਡ ਬਾਈ ਦ ਓ ਪਤਾ ਉਹਨਾਂ ਨੂੰ ਕਹਿੰਦੇ ਇਜ਼ਰਾਈਲੀਓ ਕਹਿੰਦੇ ਕਿ ਇਹ ਯਿਸੂ ਜਿਹਨੂੰ ਤੁਸੀਂ ਜਾਂਦਾ ਉੱਪਰ ਦੇਖ ਰਹੇ ਹੋ ਇੱਕ ਦਿਨ ਉਹ ਵਾਪਸ ਵੀ ਆਊਗਾ ਐਂਡ ਦੇ ਸੇ ਇਜ਼ਰਾਈਲਾਈਟ ਦ ਜੀਸਸ ਯੂ ਆਰ ਸੀਇੰਗ ਨਾਓ ਹੀ ਇਜ਼ ਗੋਇੰਗ ਅਪ ਬਟ ਹੀ ਵਿਲ ਕਮ ਡਾਊਨ ਵਨ ਡੇ ਫॉर ਸ਼ੋਰ ਕਿਉਂਕਿ ਜਾਣ ਤੋਂ ਪਹਿਲਾਂ ਚੇਲਿਆਂ ਨੂੰ ਪ੍ਰਭੂ ਯਿਸੂ ਮਸੀਹ ਨੇ ਇਹ ਕਿਹਾ ਸੀ ਵੀ ਮੇਰਾ ਜਾਣਾ ਬਹੁਤ ਜ਼ਰੂਰੀ ਆ ਮੈਂ ਜਾਊਂਗਾ ਤੇ ਮੈਂ ਜਾ ਕੇ ਪਿਤਾ ਦੀ ਰੂਹ ਤੁਹਾਡੇ ਵਾਸਤੇ ਭੇਜੂਗਾ ਜੋ ਕਿ ਤੁਹਾਡਾ ਮਦਦਗਾਰ ਹੋਵੇਗਾ But before that he had Lord said to his apostles that it is must for me that I should go now but I will send a helper for you ਕਹਿੰਦੇ ਛੇਤੀ ਹੋਈ ਭੇਜੂਗਾ ਇੱਥੇ ਹੀ ਰਹੋ ਤੁਸੀਂ And he said I'm going to send it so quick this be here ਉੱਥੇ ਤਕਰੀਬਨ 500 ਬੰਦੇ ਸੀਗੇ ਤੇ ਜਦੋਂ ਇੱਕ ਦਿਨ ਨੂੰ ਲੰਘਿਆ ਦੋ ਲੰਘੇ ਤਿੰਨ ਲੰਘੇ ਅਖੀਰਲੇ ਦਿਨ 10ਵੇਂ ਦਿਨ ਪਰਮੇਸ਼ਰ ਦਾ ਆਤਮਾ ਉਤਰਿਆ ਤੇ 10ਵੇਂ ਦਿਨ ਤੱਕ ਉੱਥੇ ਸਿਰਫ ਤੇ ਸਿਰਫ 120 ਬੰਦੇ ਰਹਿ ਗਏ ਸੀ ਐਂਡ ਦੇਰ ਵਾਸ ਅ 500 ਪੀਪਲ ਐਟ ਦੈਟ ਟਾਈਮ ਬਟ ਐਸ ਦ ਡੇ ਪਾਸਸ ਔਨ ਦ 10th ਡੇ ਵੈਨ ਲੋਰਡ ਹੋਲੀ ਸਪਿਰਿਟ ਜਦੋਂ ਪਵਿੱਤਰ ਆਤਮਾ ਜਦੋਂ ਪਵਿੱਤਰ ਆਤਮਾ ਉਤਰਿਆ ਤੇ ਉਹ ਸਾਰੇ ਪਵਿੱਤਰ ਰੂਹ ਦੇ ਨਾਲ ਭਰ ਗਏ ਤੇ ਨਵੀਆਂ ਨਵੀਆਂ ਬੋਲੀਆਂ ਬੋਲਣ ਲੱਗੇ ਐਂਡ ਵੈਨ ਦ ਹੋਲੀ ਸਪਿਰਿਟ ਕੇਮ ਦੇ ਵਰ ਆਲ ਫਿਲਡ ਅਪ ਵਿਦ ਦ ਹੋਲੀ ਸਪਿਰਿਟ ਐਂਡ ਸਟਾਰਟ ਸਪੀਕਿੰਗ ਇਨ ਡਿਫਰੈਂਟ ਟੰਗਸ ਆਪਾਂ ਨਵੇਂ ਨੇਮ ਦੇ ਵਿੱਚ ਵੀ ਕਈ ਥਾਂ ਤੇ ਪੜ੍ਹਦੇ ਹਾਂ ਕਈ ਥਾਂਾਂ ਦੇ ਉੱਤੇ ਫਰੀਸੀ ਵੀ ਤੇ ਜੀ ਚੇਲੇ ਵੀ ਸਾਰੇ ਕਹਿੰਦੇ ਸੀ ਪ੍ਰਭੂ ਜੀ ਸਾਨੂੰ ਚਿੰਨ੍ਹ ਦਿਖਾਓ ਸਾਨੂੰ ਚਿੰਨ੍ਹ ਦਿਖਾਓ as we read in the new testament apostles and the five pharisees used to say lord show us the signs par prabhu yesu masih murdeyan chon ji uth ke swargan nu chale gaye ja ke pavitr aatma bheja eh to vadda koi chinh hai nahi unna ne jo that we went to the heaven and he sent the helper for us and this is the biggest sign ever te chinna da jehde es chinn da bahut hi fayda hoya bahut benefit hoye bahut barkatan milna and we receive a lot of benefits and blessings from the sun jyode is insaan diyan murda roohan jinda ho gayan and the dead spirits were born duniya tauba de raah pegi and the people repented duniya ਉਹਨਾਂ ਦੇ ਦਿਲ ਜਿਹੜੇ ਸੀ ਟੁੱਟ ਗਏ ਕਨਵਿਕਸ਼ਨ ਦੇ ਰਾਹ ਪੈ ਗਈ ਐਂਡ ਦੇ ਵੈਂਟ ਆਨ ਟੂ ਦ ਵੇਜ਼ ਆਫ ਕਨਵਿਕਸ਼ਨ ਗਿਲਟ ਉਹਨਾਂ ਦਾ ਖਤਮ ਹੋ ਗਿਆ ਐਂਡ ਦੇ ਗਿਲਟ ਵਾਸ ਵੈਨਿਸ਼ ਹਮੇਸ਼ਾ ਦੀ ਜ਼ਿੰਦਗੀ ਉਹਨਾਂ ਨੂੰ ਮਿਲ ਗਈ ਐਂਡ ਦੇ ਰਿਸੀਵਡ ਐਵਰਲਾਸਟਿੰਗ ਲਾਈਫ ਪ੍ਰਾਪਤ ਕੀਤੀ ਐਂਡ ਪੀਪਲ ਰਿਸੀਵਡ ਦ
salvation ਤੇ ਉਹ ਕਿੰਨੀ ਉਹਨਾਂ ਨੂੰ ਮਿਲੀ ਜਿਹੜੀ ਪਰਮੇਸ਼ਰ ਦੀ ਲੀਡਿੰਗ ਤੇ ਗਾਈਡੈਂਸ ਨਾਲ ਚੱਲਦੀ ਸੀ ਐਂਡ ਦੇ ਰੀਸੀਵਡ ਦ ਸੱਚ ਅ ਲਾਈਫ ਦੈਟ ਵਾਸ ਫਿਲਡ ਵਿਦ ਦ ਲੀਡਿੰਗ ਔਨ ਦ ਗਾਈਡੈਂਸ ਆਫ ਹੋਮ ਤੇ ਪਰਮੇਸ਼ਰ ਦਾ ਮਕਸਦ ਪੂਰਾ ਹੋਇਆ ਐਂਡ ਦ ਲੋਰਡਸ ਪਰਪਸ ਵਾਸ ਫੁਲਫਿਲਡ ਤੇ ਰੂਹ ਦੇ ਵਿਚਾਰ ਆਉਣ ਲੱਗੇ ਰੱਬ ਦੇ ਵਿਚਾਰ ਆਉਣ ਲੱਗੇ ਆਸੇ ਪਾਸੇ ਦੀਆਂ ਸਭ ਗੱਲਾਂ ਨਿਕਲ ਗਈਆਂ ਜਦੋਂ ਦੇਖੋ ਰੂਹ ਦੀਆਂ ਗੱਲਾਂ ਐਂਡ ਵੀ ਸਟਾਰਟ ਗੈਟਿੰਗ ਦ ਟਾਕਸ ਐਂਡ ਥਿੰਗਸ ਆਫ ਆਲ ਦੀ ਸਪਿਰਿਟ ਐਂਡ ਵੀ ਜਸਟ ਫੋਰਸਿੰਗ ਦ ਵਰਡ ਇਨ ਜਿਹੜਾ ਪਰਮੇਸ਼ਰ ਦਾ ਆਤਮਾ ਆ ਉਹ ਸਾਡੀ ਕਮਜ਼ੋਰੀਆਂ ਦੇ ਵਿੱਚ ਸਾਡਾ ਮਦਦਗਾਰ ਠਹਿਰਿਆ ਐਂਡ ਹੋਲੀ ਸਪਿਰਿਟ ਇਜ਼ ਆਵਰ ਹੈਲਪਰ ਇਨ ਆਵਰ ਵੀਕਨੈਸਸ ਉਹ ਮਦਦਗਾਰ ਜਿਹੜਾ ਸਿਰਫ ਮਦਦ ਕਰਨ ਲਈ ਆਇਆ ਸੀ ਉਹਨਾਂ ਦੇ ਜਿਹੜੇ ਉਹਨਾਂ ਉਸ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਤੇ ਉਹਦੀ ਕੁਰਬਾਨੀ ਉੱਤੇ ਵਿਸ਼ਵਾਸ ਕਰਦੇ ਸੀ ਐਂਡ ਹੀ ਕੇਮ ਟੂ ਹੈਲਪ ਦੋਸ ਹੂ ਬਲੀਵ ਔਨ ਲੋਰਡ ਜੀਸਸ ਐਂਡ ਹਿਸ ਸੈਕਰੀਫਾਈਸ ਫਿਰ ਇੱਕ ਗੀਤ ਗਾਉਂਦੇ ਹੁੰਦੇ ਫਿਰ ਉਹਦਾ ਉਹ ਪੂਰਾ ਹੋਇਆ ਐਂਡ ਵੀ ਯੂਜ਼ ਟੂ ਸਿੰਗ ਅ ਸੌਂਗ ਕਿਹੜਾ ਗੀਤ ਸੀ ਕਾ ਬਲਾ ਕਹਿੰਦਾ ਐਸਾ ਤੂੰ ਮਿਲਾ ਐਸਾ ਤੂੰ ਮਿਲਾ ਐਸਾ ਤੂੰ Revival Punjabi Church.
ਤੇ ਪਾਸਟਰ ਜੀ ਵੀ ਨਾ ਸਾਰੀਆਂ ਪ੍ਰੀਚ ਜਿੰਨੀਆਂ ਵੀ ਸੀ ਪਾਸਟਰ ਜੀ ਦੀਆਂ ਬਹੁਤ ਬਰਕਤ ਵਾਲੀਆਂ ਤੁਸੀਂ ਆਪਣੇ YouTube ਤੇ ਜਾ ਕੇ ਰਿਵਾਈਵਲ ਪੰਜਾਬੀ ਚਰਚ ਕੱਢ ਕੇ ਸੁਣ ਸਕਦੇ ਹੋ ਸਾਰੀਆਂ। ਪਰ ਉਹਦੇ ਵਿੱਚ ਮੈਂ ਜਦੋਂ ਮੈਸੇਜ ਤਿਆਰ ਕਰਦੀ ਸੀ ਇੱਕ ਬੜੀ ਜ਼ਬਰਦਸਤ ਪ੍ਰੀਚਿੰਗ ਸੀਗੀ। ਹੋ ਸਕਦਾ ਹੈ ਜਦੋਂ ਆਪਾਂ ਬਚਨ ਇੱਥੇ ਸੁਣਦੇ ਹੁੰਦੇ ਹਾਂ ਉਦੋਂ ਕਈ ਵਾਰੀ ਆਪਣੇ ਦਿਮਾਗ 'ਚੋਂ ਗੱਲ ਕਈ ਨਿਕਲ ਜਾਂਦੀਆਂ ਇੱਧਰ ਉੱਧਰ ਧਿਆਨ ਹੁੰਦਾ, ਪਰ ਜਦੋਂ ਮੈਂ ਮੈਸੇਜ ਤਿਆਰ ਕਰਦੀ ਸੀ ਜਦੋਂ ਮੈਂ ਇਹ ਪ੍ਰੀਚਿੰਗ ਸੁਣੀ ਨਾ ਮਾਈ ਗੁਣ ਇੰਨੀ ਜ਼ਬਰਦਸਤ ਪ੍ਰੀਚਿੰਗ। ਕਿਹੜੀ ਪ੍ਰੀਚਿੰਗ? And you know, like pastors, all preachings are very powerful, and we can listen to it on the YouTube channel. But the Banika preaching was very, very powerful, and that I watched it on the YouTube. उसने उत्ते लिखा है, उसका heading है क्या? Description, role, and importance of the Spirit. And its title is Description, role, and the importance. मैं तो सारे encourage करूँगी कि तुम preaching में जरूर सुनो. And I encourage you all to watch it for sure. परमेश्वर ਆਪਾਂ ਨੂੰ ਚਾਹੁੰਦਾ ਵੀ ਆਪਾਂ ਉਹਦੀ ਰੂਹ ਦੇ ਨਾਲ ਭਰ ਕੇ ਰਹੀਏ। ਐਂਡ ਲੋਰਡ ਵਾਂਟਸ ਅਸ ਟੂ ਬੀ ਫਿਲਡ ਵਿਦ ਹਿਸ ਸਪਿਰਿਟ। ਕਹਿੰਦੇ ਜਦੋਂ ਰੂਹ ਦੇ ਨਾਲ ਭਰਾਂਗੇ ਤਾਂ ਹੀ ਉਹ ਸਾਨੂੰ ਯੂਜ਼ ਕਰੂਗਾ। ਐਂਡ ਇਟ ਸੇਜ਼ ਵੈਨ ਵੀ ਵਿਲ ਬੀ ਫਿਲਡ ਵਿਦ ਹਿਸ ਸਪਿਰਿਟ ਦੈਨ ਹੀ ਗੋਨ ਯੂਜ਼ ਅਸ। ਜਦੋਂ ਯੂਜ਼ ਕਰਨ ਦੀ ਗੱਲ ਹੁੰਦੀ ਆ ਉਦੋਂ ਕਦੀ ਵਰਸ਼ਿਪ ਦੀ ਜਾਂ ਪ੍ਰਚਾਰ ਦੀ ਹੀ ਗੱਲ ਨਹੀਂ ਹੁੰਦੀ, ਹਰੇਕ ਤਰੀਕੇ ਨਾਲ ਇਵੈਂਜਲਿਜ਼ਮ ਕਰਨਾ ਉਹ ਵੀ ਆ, ਗਵਾਹੀ ਦੇਣੀ, ਐਦਾਂ ਦੀ ਕੋਈ ਵੀ ਚੀਜ਼ ਦੇ ਉੱਤੇ ਪਰਮੇਸ਼ਰ ਆਪਾਂ ਨੂੰ ਯੂਜ਼ ਕਰੂ। ਜਦੋਂ ਉਸ ਤਰੀਕੇ ਨਾਲ ਯੂਜ਼ ਕਰੂ ਜਦੋਂ ਆਪਾਂ ਰੂਹ ਨਾਲ ਭਰੇ ਹੋਵਾਂਗੇ ਫਿਰ ਉਦੋਂ ਜ਼ਿੰਦਗੀਆਂ ਤਬਦੀਲ ਹੁੰਦੀਆਂ। The usage doesn't mean that we're gonna preach or we're gonna do the worship only. It means like we can do different kind of service and our lives will be changed with that. ਕਹਿੰਦੇ ਰੂਹ ਨਾਲ ਭਰ ਕੇ ਤਾਂ ਕਹਿੰਦੇ ਰੂਹ ਦੇ ਵਿੱਚ ਹੋ ਕੇ ਜੇ ਕਿਸੇ ਸੇਵਕ ਨੂੰ ਤੁਸੀਂ ਇੱਕ ਠੰਡੇ ਪਾਣੀ ਦਾ ਗਲਾਸ ਵੀ ਪਿਆ ਦਿੰਦੇ ਹੋ ਨਾ ਉਹਦੀ ਵੀ ਬਰਕਤ ਮਿਲਦੀ ਆ। And it says if you are filled with the Spirit and you serve the servant of Lord, you will get blessed. ਕਿਸੇ ਦੀ ਹੈਲਪ ਕਰਨੀ, ਕਿਸੇ ਗਰੀਬ ਦੀ ਹੈਲਪ ਕਰਨੀ, ਕਿਸੇ ਭੈਣ ਭਰਾ ਦੀ ਹੈਲਪ ਕਰਨੀ ਉਹ ਵੀ ਬਰਕਤ ਮਿਲਦੀ ਆ। And if you help the poor or the other brother and sister, you will get blessing. Hospitality ਚਾਹੇ ਚਰਚ ਦੇ ਵਿੱਚ ਹੋਵੇ ਚਾਹੇ ਘਰਾਂ ਦੇ ਵਿੱਚ ਹੋਵੇ ਉਹਦੀ ਵੀ ਬਰਕਤ ਮਿਲਦੀ ਆ। ਪਰ ਜ਼ਰੂਰੀ ਆ ਸਾਰਾ ਕੁਝ ਆਪਾਂ ਪੂਰੀ ਰੂਹ ਦੇ ਨਾਲ ਕਰੀਏ। Doesn't matter whatever you do, but it is must that you should do it with the Spirit. ਤਾਂ ਹੀ ਆਪਾਂ ਬਰਕਤਾਂ ਦੇ ਵਾਰਸ ਹੋਵਾਂਗੇ। And then we can be the inherit of the blessings. ਪਾਸਟਰ ਜੀ ਨੇ ਆਪਾਂ ਨੂੰ ਤਿੰਨ ਤਰੀਕੇ ਦੱਸੇ ਸੀਗੇ ਰੂਹ ਦੇ ਵਿੱਚ ਭਰਨ ਦੇ। ਪਾਸਟਰ ਜੀ ਟੋਟ ਅਸ ਥ੍ਰੀ ਵੇਜ਼ ਆਫ ਹਾਊ ਵੀ ਕੈਨ ਗੈਟ ਇਟ। ਸੀ ਪਹਿਲਾਂ ਤਾਂ ਦੱਸਿਆ ਸੀ ਉਹਨਾਂ ਨੇ, ਕਹਿੰਦੇ ਸੀਗੇ ਵੀ ਤੁਸੀਂ ਲਗਾਤਾਰ ਰੂਹ ਦੇ ਵਿੱਚ ਜਿਹੜੀ ਪਰਮੇਸ਼ਰ ਦੇ ਆਤਮਾ ਦੇ ਨਾਲ ਲਗਾਤਾਰ ਗੱਲਬਾਤ ਕਰਨੀ। And he said the first thing is you need to talk to the Spirit of God. ਗੱਲਬਾਤ ਕਿਵੇਂ? ਵੀ ਰੱਬ ਦੇ ਨਾਲ ਹੀ ਗੱਲ ਕਰਨੀ, ਰੱਬ ਨਾਲ ਹੀ ਬੈਠ ਕੇ ਖਾਣਾ, ਰੱਬ ਨਾਲ ਹੀ ਪੀਣਾ, ਰੱਬ ਨਾਲ ਹੀ ਚੱਲਣਾ, ਤੁਰਨਾ, ਫਿਰਨਾ, ਹਰੇਕ ਚੀਜ਼ ਇਹ ਸਮਝ ਕੇ ਤੇ ਸਮਝ ਕੇ ਨਹੀਂ, ਉਹ ਸੱਚੀ ਮੁੱਚੀ ਦਾ ਰੱਬ ਆ, ਉਹ ਬੰਦਾ, ਉਹ ਇਨਸਾਨ ਆ, ਇੱਕ ਪਰਸਨ ਆ ਉਹ ਜਿਹੜਾ ਆਪਣੇ ਨਾਲ ਚੱਲਦਾ ਹੋਲੀ ਸਪਿਰਿਟ। And it means that we need to acknowledge him whenever we walk, we talk, we eat or we drink, whatever we do, we need to acknowledge him in our lives. Kadhi bhi koi kaam kalle na karo, hamesha chalo pavitra atma naal leke, baitho pavitra atma naal leke, gall baat karo pavitra atma nu naal leke, phir dekho oda ki nazara hunda. And do not do anything by yourself, always seek the guidance of Holy Spirit and then you will see the abundance. Kyunki oh sada dost ban janda, changa dost. Because he becomes our friend. Pastor Ernest Marler jede sige oh ek geet gaunde hunde sige, oh kende hunde si rooh e khuda nu dost banaiye, hai na, rooh e khuda nu dost banaiye ke pinga chad gaiyan, matlab inni khushi mil gayi jadon assi rooh e parmeshwar nu, rooh e khuda nu apna dost bana lende. We receive such a kind of happiness when we make a Holy Spirit our best friend. ਇਸ ਤਰੀਕੇ ਦੇ ਨਾਲ ਆਪਾਂ ਉਹਦੀ ਹਜ਼ੂਰੀ ਨਾਲ ਭਰ ਜਾਂਗੇ। ਹਜ਼ੂਰੀ ਜਿਹੜੀ ਹੋਊਗੀ ਜਦੋਂ ਆਪਾਂ ਭਰਾਂਗੇ, ਜਿੱਥੇ ਜਿੱਥੇ ਆਪਾਂ ਜਾਵਾਂਗੇ ਹਜ਼ੂਰੀ ਨਾਲ ਨਾਲ, ਜਿੱਥੇ ਜਿੱਥੇ ਜਾਵਾਂਗੇ ਉੱਥੇ ਹਜ਼ੂਰੀ ਨਾਲ ਨਾਲ। And by this we will be filled with his presence and wherever we go his presence will go with us too. ਪਾਸਟਰ ਜੀ ਨੇ ਕਿਸੇ ਦੇ ਘਰੇ ਮੈਸੇਜ ਸ਼ੇਅਰ ਕੀਤਾ ਸੀ, ਉਹਨਾਂ ਨੇ ਯਹੋਸ਼ੂਆ ਦੀ ਕਿਤਾਬ ਦਾ ਪਹਿਲਾ ਚੈਪਟਰ ਉਹਦੀ 8 ਤੇ 9 ਹੈ ਤੇ ਸ਼ੁਰੂ ਕੀਤੇ ਸ਼ੇਅਰ ਕੀਤੀ ਸੀਗੀ। 8 ਦੀ ਪਹਿਲੀ ਐਤ ਦੇ ਵਿੱਚ ਲਿਖਿਆ ਹੋਇਆ ਕਹਿੰਦਾ ਵਿਵਸਥਾ ਦੀ ਪੋਥੀ ਤੇਰੇ ਮੂੰਹ ਚੋਂ ਕਦੇ ਅਲੱਗ ਨਾ ਹੋਵੇ। ਵਿਵਸਥਾ ਦੀ ਪੋਥੀ ਤੇਰੇ ਮੂੰਹ ਚੋਂ ਕਦੇ ਅਲੱਗ ਨਾ ਹੋਵੇ। ਪਰ ਨੌਵੀਂ ਜਿਹੜੀ ਲਾਈਨ ਆ, ਨੌਵੀਂ ਆਏ ਤਾਂ ਉਹਦੀ ਅਖੀਰਲੀ ਲਾਈਨ ਦੇ ਵਿੱਚ ਲਿਖਿਆ ਕਹਿੰਦਾ ਫਿਰ ਤੂੰ ਜਿੱਥੇ ਜਿੱਥੇ ਜਾਵੇਂਗਾ ਪਰਮੇਸ਼ਰ ਤੇਰੇ ਨਾਲ। ਕਿਉਂ? ਕਿਉਂਕਿ ਉਹਦਾ ਸ਼ਬਦ ਜਦੋਂ ਉਹਦੀ ਵਿਵਸਥਾ ਦੀ ਪੋਥੀ ਆ ਜਿਹੜੀ ਉਹ ਅਸੀਂ ਪੜ੍ਹਦੇ ਰਹਾਂਗੇ, ਉਹਦਾ ਸ਼ਬਦ ਸਾਡੇ ਅੰਦਰ ਹੋਊ, ਸ਼ਬਦ ਜਾਂ ਸਾਡੇ ਅੰਦਰ ਹੈ, ਜਿੱਥੇ ਜਿੱਥੇ ਜਾਵਾਂਗੇ ਉੱਥੇ ਉੱਥੇ ਨਾਲ ਸ਼ਬਦ, ਜਿੱਥੇ ਜਿੱਥੇ ਜਾਵਾਂਗੇ ਉੱਥੇ ਉੱਥੇ ਨਾਲ ਸ਼ਬਦ ਹਮੇਸ਼ਾ। ਵਿਵਸਥਾ ਦੀ ਪੋਥੀ ਕਹਿੰਦਾ ਤੇਰੇ ਮੂੰਹ ਚੋਂ ਕਦੇ ਵੀ ਅਲੱਗ ਨਾ ਹੋਵੇ। ਮੈਂ ਹਾਲੇਲੂਯਾ। And it says
slaves, do not forsake the word of God, because wherever we go, the word of God will follow with us as well. So, दूजी का ले ऐसे कि दूजी का बोलना के बेच पर के प्रार्थना करनी. And another thing is, you need to fill with the Spirit and prayer in the other tongue. संत परोस बड़े मारना है कहने हम जैसे भी मेरे जिन्हिंगा बोलना चाहे दुआ कोई नहीं करता. And as Apostle Paul used to say with the pride that no one can pray like him in the other tongues. And he said, I pray a lot in the other tongues. And it is very important to pray in the tongues because we can get filled with the Holy Spirit. तीसरी पास्टर जी ने शेयर की थी कि रब की हजूरी को लगातार महसूस करना. And third thing, Pastor जी शेयर that we need to feel His presence. एक तरह ने एक illustration शेयर की थी कि शायद सारे आपको याद होए. And here he shared the illustration may we all remember. उन्होंने क्या सीखे थे एक खेत आकर की थी ताकि खेत में आपां morning दे बीच पानी दे मांगे ताऊ गल मैं याद आ गई बी पंजाब दे विच सारे इंडिया च बहुत बुरा हाल है प्लीज सारे पंजाब नूं प्रे दे विच याद रखो तां कि जिहड़े लोग घर घाट उन्हां दे विचारियां दे निकल गए जिहड़े कई कुछ रुड़ गया उन्हां दा परमेश्वर उन्हां नूं प्रोवाइड करे ते परमेश्वर उन्हां नूं बचा के रखे. And please, it's a request to keep all those affected by flood in your prayers so that Lord can save them. The pastor said, "When you put the water in the ground, when you put the water in the ground, when you put the night in the ground, when you put the cold in the ground, when you put the dry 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 in the ground." And Pastor Ji shared with us that when we give water to the fields and the it is early in the morning and they are just moist with the. जदों फिर पानी दिने तो पानी बड़ा स्मूथली छेती छेती चलिया जाता क्योंकि रचदा नहीं धरती के गिले खाड़ होंगे निकल जाता है. And when we give water and it goes smoothly to the fields, it doesn't. शाम को पानी देवे उस खेत ऑलरेडी गिला होया होगा उत्थे तक पानी जाने जिथे एक घंटा लगना उत्थे दसा मिनटा च पानी पहुंचूगा. परमेश्वर Because our spirit is already ready for the prayers and we don't need to force ourselves for it because Lord fills us already with His Spirit. ਜੋ ਜੋ ਆਪਾਂ ਬੋਲੀਆਂ ਚ ਦੁਆ ਕਰਦੇ ਆਪਾਂ ਬੋਲੀ ਜਾਂਦੇ ਪਰਮੇਸ਼ਰ ਭਰੀ ਜਾਂਦਾ ਫਿਰ ਜਦੋਂ ਵੀ ਕਿਸੇ ਤੇ ਹੱਥ ਰੱਖੋ ਪਰਮੇਸ਼ਰ ਉਹਨੂੰ ਛੂਗਾ ਹੀ ਛੂਗਾ. And as we pray in the Spirit and Lord fill us with His presence and whenever we get a touch He is going to affect us. ਇੱਕ ਸਮਾਂ ਹੈ ਕਿ ਆਊਗਾ ਅਭੀ ਉੱਥੇ ਲਹਿਰਾਂ ਆ ਜਾਣਗੀਆਂ ਉਹ ਰੂਹ ਦੀਆਂ ਉਹ ਲਹਿਰਾਂ ਦੇ ਵਿੱਚ ਫਿਰ ਸਾਨੂੰ ਆਪਣੀ ਬਾਡੀ ਵੀ ਹਲਕੀ ਲੱਗਦੀ ਆ ਆਪਾਂ ਤਰਨ ਵਾਂਗੂ ਹੋ ਜਾਾਂਗੇ ਇੱਕ ਤਰ੍ਹਾਂ ਦਾ ਤਰਨ ਮਿਸਕੀਆਂ ਦੀ ਕਹਾਣੀ ਕਿਸੇ ਨੇ ਪੜ੍ਹੀ ਹੋਣੀ ਆ ਵੀ ਪਹਿਲਾਂ ਗਿੱਟੇ ਗਿੱਟੇ ਪਾਣੀ ਫਿਰ ਗੋਡੇ ਗੋਡੇ ਪਾਣੀ ਫਿਰ ਕਹਿੰਦਾ ਮੇਰੇ ਲੱਕ ਲੱਕ ਆ ਗਿਆ ਤੇ ਕਹਿੰਦਾ ਤੇ ਫਿਰ ਮੈਂ ਤਰਨ ਲੱਗ ਗਿਆ. ਲੱਕੜੀ ਨੂੰ ਇਧਰੋਂ ਪਾਣੀ ਦੇ ਵਿੱਚ ਸਿੱਟ ਦਿਓ ਤਾਂ ਉਹ ਲੱਕੜੀ ਟੇਬਲ ਏਡਾ ਭਾਰਾ ਹੁੰਦਾ ਹੈ ਜੇ ਭਾਰੇ ਟੇਬਲ ਨੂੰ ਪਾਣੀ ਦੇ ਵਿੱਚ ਰੱਖ ਦਿਓ ਤੇ ਇੱਕ ਉਂਗਲ ਨਾਲ ਹਿਲਾ ਲੈਂਗੇ. ਇਹੀ ਹਾਲ ਆਪਣੀ ਰੂਹ ਦਾ ਆ ਜਦੋਂ ਆਪਾਂ ਰੂਹ ਦੇ ਵਿੱਚ ਖੜ ਕੇ ਦੁਆਵਾਂ ਕਰਦੇ ਹਾਂ ਬੈਠ ਕੇ ਦੁਆਵਾਂ ਕਰਦੇ ਹਾਂ ਤਾਂ ਸਾਨੂੰ ਸਾਡਾ ਭਾਰ ਉਦੋਂ ਪਰਮੇਸ਼ਰ ਕਹਿੰਦਾ ਥੱਕੇ ਟੁੱਟੇ ਲੋਕੋ ਮੇਰੇ ਕੋਲ ਆਓ ਮੈਂ ਤੁਹਾਨੂੰ ਆਰਾਮ ਦੇਵਾਂਗਾ. The waves of His presence, and in those waves we can light ourselves. And Lord says, "Come to all you are under burden. Come to me, and I will give you a relief." ओ तो फिर पता की मिलता ओ तो जो कुछ बनोगे वो बनने जाएगा जो खोलोगे खोल जाएगा जो लाओगे वो लाके दूंगा पटाओगे वो पटाया जाऊंगा. कमजोरियां ने पाक रूह ही चक सकता कोई पैसा नहीं चक सकता कोई धर्म नहीं चक सकता साड़ियाँ कमजोरियां नू कोई साड़ी बड़ी जॉब नहीं चक सकती साड़ियाँ कमजोरियां नू साड़े बड़े परिवार नहीं चक सकते साड़े कोई नेड़े के दूर के रिश्तेदार नहीं सिर्फ के सिर्फ
ਪਾਕ ਰੂਹ ਹੀ ਹੈ ਜਿਹੜਾ ਸਾਨੂੰ ਕਮਜ਼ੋਰੀਆਂ ਚੋਂ ਕੱਢ ਕੇ ਤਾਕਤ ਬਖਸ਼ਦਾ ਹੈ ਐਂਡ ਆਵਰ ਵੀਕਨੈਸਸ ਆਰ ਨੀਡਡ ਟੇਕਨ ਅਵੇ ਬਾਈ ਆਵਰ ਮਨੀ ਆਰ ਰਿਲੇਟਿਵਸ ਆਰ ਐਨੀ ਅਦਰ ਥਿੰਗਸ ਬਟ ਓਨਲੀ ਬਾਈ ਦਾ ਹੋਲੀ ਸਪਿਰਿਟ ਜਦੋਂ ਪਾਕ ਰੂਹ ਸਾਨੂੰ ਭਰ ਦਿੰਦਾ ਹੈ ਫਿਰ ਪਤਾ ਕੀ ਹੁੰਦਾ ਫਿਰ ਉਹ ਪੁੱਤਰ ਦੀ ਅਥਾਰਟੀ ਸਾਡੇ 'ਚ ਕੰਮ ਕਰਦੀ ਆ ਵੈਨਵਰ ਦਾ ਹੋਲੀ ਸਪਿਰਿਟ Fills us with His presence. His the authority of His Son also works in us. जेठा परमेश्वर प्रभु जस्तू ने वैसे भी जेठे काम होते हैं फिर विश्वासी भी वही काम कर देंगे. And whatever the task Lord Jesus to His believers do the same things as well. एक कौन करते हैं वो जिन्होंने प्रभु जस्तू को receive की accept की था उन दा वो दे लोगों दे उत्ते विश्वास की था उन दा और वो दे कुर्बानी के विश्वास की था. And who does these things? Whoever received Lord Jesus who has believed on His sacrifice as well. रोमन की किताब दे विच लिखा हुआ 9 दी 10 दे विच लिखा गया कहता है कि जे तू अपने मन दे नाल विश्वास करें ते मुंह दे नाल इकरार करें कि के प्रभु यीशु नु पिता परमेश्वर ने मुर्दियां विचों जिंदा कीता ता कहता तू मुक्ति पावेगा. रोमन एडी पार्ट दो तो 10 9 9 10 That if you confess with your mouth the Lord Jesus and believe in your heart that God has raised him from the dead, you will be saved. ਤੁਸੀਂ ਮੈਨੂੰ ਪ੍ਰਭੂ ਦੇਖਦੇ ਹੋ ਆਪਣੇ ਕੋਲ ਕੋਈ ਤਸਵੀਰ ਨਹੀਂ ਲੱਗੀ ਵੀ. You can see we have not posted any picture. ਅਸੀਂ ਰੂਹ ਪਰਮੇਸ਼ਰ ਦੀ ਰੂਹ ਨੂੰ ਸਾਹਮਣੇ ਮੰਨ ਕੇ ਪਰਮੇਸ਼ਰ ਦੀ ਰੂਹ ਦੇ ਉੱਤੇ ਅੱਖਾਂ ਲਗਾ ਕੇ ਉਹਦੀ ਵਰਸ਼ਿਪ ਕਰਦੇ ਹਾਂ. ਅਸੀਂ ਇੱਥੇ ਕਿਸੇ ਬੰਦੇ ਦੀ ਵਰਸ਼ਿਪ ਨਹੀਂ ਕਰਦੇ, ਅਸੀਂ ਇੱਥੇ ਕਿਸੇ ਤਸਵੀਰ ਦੀ ਵਰਸ਼ਿਪ ਨਹੀਂ ਕਰਦੇ, ਅਸੀਂ ਇੱਥੇ ਕਿਸੇ ਆਈਡਲ ਦੀ ਵਰਸ਼ਿਪ ਨਹੀਂ ਕਰਦੇ, ਕਿਉਂਕਿ ਅਸੀਂ ਜਿਉਂਦੇ ਪਰਮੇਸ਼ਰ ਦੀ ਵਰਸ਼ਿਪ ਕਰਦੇ ਹਾਂ. And our eyes are focused on the Holy Spirit and the living God. So we do not worship any idols or any human being. We worship only Lord. बस एक कोई condition आ कहना कि मेरे पुत्र दे उते जेड़ा विश्वास करूँगा वो मुक्ति पाऊँगा. And there is only one condition. Whoever believe on His Son will get their salvation. कहना जेड़ा जेड़ा बेटे नू कबूल करदा, जेड़ा बेटे नू कबूल करदा. परमेश्वर की हजूरी है जी अपने काम करती है. And when Pastor was preaching, he shared one more illustration. ऐसा जरूर सारे याद आ.
and you all know the view of it. Wrestler ਨਹੀਂ ਕੀਤੀ ਸੀ ਉਹਨਾਂ ਨੇ ਕਿ ਸ਼ੇਅਰ ਵਿਦ ਅਸ ਕਿ ਜਿਹੜਾ ਕੁਸ਼ਤੀ ਕਰਨ ਵਾਲਾ ਸੀ ਉਹ ਕੁਸ਼ਤੀ ਕਰਨ ਗਿਆ ਤੇ ਕੁਸ਼ਤੀ ਜਦੋਂ ਉਹਨੇ ਕੀਤੀ ਤਾਂ ਵਿਚਾਰੇ ਦੇ ਮੂੰਹ ਤੇ ਕੋ ਸੁਣਨ ਕਸਾਨ ਵਾਜੇ ਖੇਡੇ ਵਾਜੇ ਪਰ ਉਹ ਜਿੱਤ ਕੇ ਆ ਗਿਆ and he said the wrestler went for wrestling and when he was doing wrestling his face got smashed but he got well and he went back home ਜਦੋਂ ਜਿੱਤ ਕੇ ਆਇਆ ਨਾਲ ਉਹਨੂੰ ਇੱਡਾ ਵੱਡਾ ਮੈਡਲ ਮਿਲਿਆ ਤੇ ਨਾਲ 1 ਮਿਲੀਅਨ ਦਾ ਚੈੱਕ ਮਿਲਿਆ and when he was a winner he received the 1 million check and a big prize as well ਵਿਚਾਰਾ ਹਾਏ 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 ਕਰਦਾ ਕਰਦਾ ਘਰੇ ਪਹੁੰਚ ਗਿਆ ਵਾਈਫ ਨੇ ਦਰਵਾਜ਼ਾ ਖੋਲਿਆ and he was crying and he went to his home and his wife opened the door ekdam ta dekh ke aaye ho gayi jadon ohne kadya apni jeb de vich check kad ke apni wife nu phadaya ohna satta satta da ohde chete hi bhul gayi ki ki lagiyan ne check phad ke chhara maarna ki balle a ta badi vaddi barkat milgi mainu and the first she got sad when she saw him but when he gave his check to her and she forgot everything and she was so happy jetu kaun hoya prabhu yesu Who was the winner? Who Jesus. Jetu kaun hoya wrestler? Who was the winner? Is a wrestler. Conqueror kaun hoya? Conqueror kaun hoya? Wrestler. More than conqueror kaun hoya? Ohi wife. Who is the conqueror? It is a wrestler. The more than conqueror is his wife. Prabhu Yesu ji ne sareer te utte maut nu maar ke jit prapt kiti. And Lord Jesus killed the death itself and he was risen. Te hamesha di zindagi da sada de jeevan da check liya ke sade hatha ch bada. And he gave the check of everlasting life to us. Te assi ki ho ke more than conqueror. And we are the more than conqueror. Hallelujah. Oh singa parmeshwar aa gaya tu ta kal parmeshwar aa hallelujah. मैं He said, "I am always with you." करे किसे पास तो इधर उधर उदासी दी या encouragement दी कोई गल होगी फिकर ना करो. And doesn't matter if you hear the things of ये शांति लोग इसे कान की वो चार हूँ दी या जैसे ये समझ लगे असी पता मंदा. And if you think that this is the seven trying to destroy me, then you will conquer. करना किया कोई है कि situation आ गई चुप करके permission दे चार ना चुबाई दो. And what you need to do whenever you are in such a situation, you need to go into Lord's presence. एक समय आऊँगा उन्हें चौपी है जेठी आपनी चौपी है जेठी चौपे दे बैठी उन्हें heal कर देना. And there will be a moment when he's in his quietness, he will heal. आपने ती इर्जिनार पर दिन्दा आपन कंसोल करने वाला परमेश्वर है. And he fill us with his presence. वो करे भी आपने बगीचे में भी चौपी से नुबार भी कर दूँगा. He never will let us go out of his garden oh madadgar parmeshwar hallelujah he is the helper god musa ji ohne khoon karta si moses murdered someone khoon karke bhaj gaya ji misr de vichon and he left the egypt after murdering oh hi jehda misr de vichon bhajya khoon karke darda mara oh se nu parmeshwar ne israeliyan nu promised land de vich jaan waste use kita and he was a murderer and he was afraid but lord used him to take his people into the promised master ji ne ek udaharan ditti si 38 saal da bimar jehda kinare de utte pya si ka tala de te and master ji gave us an example that the one who was sick from 38 years and he was lying on the bichara langna si turya ki si janda pilya ni si janda utthe eh situation si ਪਈ ਜਿਹੜਾ ਕੋਈ ਉਸ ਤਲਾ ਦੇ ਵਿੱਚ ਪਹਿਲਾਂ ਡੁਬਕੀ ਮਾਰ ਦਿੰਦਾ ਉਹ ਹੀਰ ਹੋ ਜਾਂਦਾ ਸੀਗਾ ਹੀ ਵਾਸ ਅ ਲੇਮ ਐਂਡ ਹੀ ਕੁਡਨਟ ਵਾਕ ਐਂਡ ਮੂਵ ਬਟ देयर वाज ਅ ਮੈਨ ਦੈਟ ਹੂਐਵਰ ਗੋਇੰ ਟੂ ਦ ਪਾਉਂਡ ਬ੍ਰੈਕਫਾਸਟ ਹੀ ਵਿਲ ਗੈਟ ਹੀਰ ਪ੍ਰਭੂ ਯਿਸੂ ਉਹਦੇ ਕੋਲੇ ਆਏ ਕਹਿੰਦੇ ਕਿ ਤੂੰ ਹੀਰ ਹੋਣਾ ਚਾਹੁੰਦਾ ਆ ਲੋ ਜੀਸਸ ਕੇਮ ਟੂ ਹਿਮ ਐਂਡ ਸੈਡ ਆਈ ਡੂ ਯੂ ਵਾਂਟ ਟੂ ਗੈਟ ਹੀਰ ਇਹ ਨਹੀਂ ਗੱਲ ਸੁਣੀ ਕੋਈ ਤੋਂ ਕਿ ਨਹੀਂ ਪਤਾ ਕੀ ਆ ਕਹਿੰਦਾ ਤੇ ਮੇਰੇ ਤੋਂ ਪਹਿਲਾਂ ਕੋਈ ਹੋਰ ਕਹਿੰਦਾ ਛਾਲ ਮਾਰ ਦਿੰਦਾ ਆ ਐਂਡ ਹੀ ਸੈਡ ਯੂ نو ਵਾਟ ਸਮਨ ਐਲਸ ਗੋ ਬਿਫੋਰ ਮੀ ਪਰਮੇਸ਼ਰ ਪ੍ਰਭੂ ਯਿਸੂ ਪਤਾ ਕੀ ਕਹਿੰਦੇ You know what Lord Jesus said? He said, "Manja chok te bistra gold kar tora dega." He said, "Keep your bed and go to your home." Ye sada parmeshwar aa. It is our Lord Jesus. Daud ne adultery kar li si. Daud raja ne adultery kar li si. The King David committed adultery. Te Uriah di maut da vi oh karan baneya si. And he was the reason for Uriah's death. Jadon parmeshwar kole aan te ohne maafi mangi ta ose parmeshwar ne us nu Israel da raja tha. When he came to Lord and asked for forgiveness, the same Lord made him king of Israel. तो पत्रस नु
ਦੇਖ ਲੋ ਕਿੱਡੇ ਵੱਡੇ ਵੱਡੇ ਕੰਮ ਕੀ ਦੇਖੇ ਉਹਨੇ ਪਰਮੇਸ਼ਰ ਪ੍ਰਭੂ ਯਿਸੂ ਦੇ and you can see the Peter he saw the biggest thing the Lord has done ਤੈਨ ਮੇਰੇ ਇਨਕਾਰ ਕਰਕੇ ਤੇ ਸ਼ਰਮਿੰਦਾ ਨਹੀਂ ਹੋਇਆ ਹੂ and after denying three times he must be ashamed ਹਾਂ ਪ੍ਰਭੂ ਯਿਸੂ ਸੀ ਜਦੋਂ ਮਰਦਿਆਂ ਦੇ ਵਿੱਚੋਂ ਜੀ ਉੱਠੇ when Lord was risen from the dead ਕਹਿੰਦੇ ਪਤਰਸ ਕੀ ਤੂੰ ਮੈਨੂੰ ਪਿਆਰ ਕਰਦਾ And he said, "Peter, do you love me?" Petrus, ki tu mainu pyar karda? Peter, do you love me? Petrus, ki tu mainu pyar karda? Peter, do you love me? ये अनकरण करता तरीका परमेश्वर दा। This is a way of encouragement. सारी बाइबल खोल के देख लो, ये सगाल को परमेश्वर ने मोड़ के नहीं कराया। भाई Petrus, ये सुनाने वाले मैंने अनकार की था सी। मोड़ के गाल दे मिट्टी पाती। कदे कोई गाल हो जाती है, वो मु ब्याह होगा, गाल मु मिट्टी पालो, गाँ दूरो। जिंदा कर लगे चेले बड़े बड़े काम करन लगे ते होर ता होर सारी दुनिया च खिलर गए and they went into all the world kende o jehde log dekhde si bhai tenu pata hai kaun ne and whoever used to look at them they were like kende oh jehde yesu de naam rehnde si they are the same people who used to live with lord jesus sari duniya de vich prachar karan vaste chale gaye and they went into the all the whole world to preach the word of god te mulkan diyan sarkaran vi kehn lagiyan ki kehndiyan mulkan diyan sarkaran kehndiyan kehndiyan oh ਇਹ ਤਾਂ ਉਹੀ ਨੇ ਜਿਹੜੇ ਕੌਮਾਂ ਨੂੰ ਬਦਲ ਦਿੰਦੇ ਆ ਐਂਡ ਦ ਗਵਰਨਮੈਂਟ ਆਫ ਐਵਰੀ ਕੰਟਰੀ ਯੂਸ ਟੂ ਸੇ ਥੀਸ ਆਰ ਦ ਵਨ ਹੂ ਚੇਂਜ ਦ ਨੇਸ਼ਨ ਇਹ ਦਾ ਕਮਾਲ ਆ ਹੈ ਚੇਲਿਆਂ ਦਾ ਕਮਾਲ ਸੀ ਪਵਿੱਤਰ ਰੂਹ ਦਾ ਜਿਹੜਾ ਬਦਲ ਕੇ ਰੱਖ ਦਿੰਦਾ ਪ੍ਰਭੂ ਯਿਸੂ ਦਾ ਰੂਹ ਹਾਲੇਲੂਯਾ ਪਹਿਲੀ ਸਦੀ ਦੇ ਵਿੱਚ ਸਾਰੇ ਪਾਸੇ ਘੁਮਾ ਦਿੱਤੇ ਉਹਨੇ ਪਰਮੇਸ਼ਰ ਦਾ ਕਲਾਮ ਐਂਡ ਇਨ ਦ ਫਰਸਟ ਡੇਕੇਡ ਹੀ ਸਪਰੈਡ ਦ ਵਰਡ ਆਫ ਗੋਡ ਇਕੱਲੇ ਉਹ ਹੀ ਨਹੀਂ ਇਹ ਹਰ ਇੱਕ ਕਰਦਾ ਆ ਹਰ ਇੱਕ ਕਰ ਸਕਦਾ ਹੈ ਜਿਹੜਾ ਪ੍ਰਭੂ ਯਿਸੂ ਦੇ ਉੱਤੇ ਵਿਸ਼ਵਾਸ ਕਰਦਾ ਐਂਡ ਇਟਸ ਨਾਟ ਓਨਲੀ ਦੋਸ ਡਿਸਾਈਪਲਸ एवरीवन ਕੈਨ ਡੂ ਥੀਸ ਥਿੰਗਸ ਆਪਾਂ ਜਿੰਨੇ ਅਜੇ ਇੱਥੇ ਬੈਠੇ ਸਾਰੇ ਇਸੇ ਕੈਟਾਗਰੀ ਚੋਂ ਹਾਂ ਐਂਡ ਵੀ ਆਰ ਆਲ ਇਨ ਸੇਮ ਕੈਟਾਗਰੀ ਵੀ ਬਲੀਵ ਇਨ ਲੋਰਡ ਜੀਸਸ ਪਾਸਟਰ ਜੀ ਨੇ ਆਪਾਂ ਨੂੰ ਬਾਰ-ਬਾਰ ਸਮਝਾਇਆ ਰੋਜ਼ ਮਾਫੀ ਮੰਗੋ ਰੋਜ਼ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਝੁਕੋ ਰੋਜ਼ ਉਹਦੇ ਚਰਨਾਂ ਦੇ ਵਿੱਚ ਬੈਠ ਕੇ ਰੋਵੋ ਕਹੋ ਪਰਮੇਸ਼ਰ ਸਾਨੂੰ ਮਾਫ ਕਰ ਦੇ ਤੇ ਆਪਣੀ ਰੂਹ ਦੇ ਨਾਲ ਭਰ ਦੇ ਐਂਡ ਪਾਸਟਰ ਫਾਦਰਸ ਯੂ ਨੀਡ ਟੂ ਆਸਕ ਫॉर ਫੋਰਗਿਵਨੈਸ ਫॉर ਯੂਰ ਸਿਨਸ ਐਵਰੀ ਡੇ ਯੂ ਨੀਡ ਟੂ ਬਾਉ ਡਾਊਨ ਇਨ ਹਿਸ ਪ੍ਰੈਜ਼ੈਂਸ ਐਵਰੀ ਸਿੰਗਲ ਡੇ ਕਿਸੇ ਗੱਲ ਨੂੰ ਲੈ ਕੇ ਐਵੇਂ ਗੁੜੀ ਨਾ ਜਾਓ ਇਹ ਤੁਹਾਡਾ ਆਪਣੇ ਨੁਕਸਾਨ ਆ ਅਬੇਰਾ ਆਪਣੇ ਨੁਕਸਾਨ ਆ ਕੋੜਨਾ ਛੱਡੋ ਪਰਮੇਸ਼ਰ ਕਹਿੰਦਾ ਕੋੜਨਾ ਗੁੱਸਾ ਕਰਨਾ ਇਹ ਸਭ ਬਰਿਆਈ ਨੂੰ ਜਾਂਦੇ ਆ ਰਾ ਐਂਡ ਡੂ ਨਾ ਟੇਕ ਵਨ ਥਿੰਗ ਐਂਡ ਬੀ ਐਂਗਰੀ ਔਨ ਇਟ ਜਸਟ ਲੀਵ ਇਟ ਐਂਡ ਮੂਵ ਫੋਰਵਰਡ ਇਹ ਪਰਮੇਸ਼ਰ ਆ ਜੀ ਤੋਂ ਅਸੀਂ ਕੁਝ ਨਹੀਂ ਲੁਕੋ ਸਕਦੇ ਐਂਡ ਇਟ ਇਸ ਅ ਲੋਰਡ ਜੋ ਸਾਡੇ ਦਿਲ ਚ ਚੱਲ ਰਿਹਾ ਉਹ ਜਾਣਦਾ ਆ ਹੀ ਨੋਸ ਐਵਰੀਥਿੰਗ ਵਟਐਵਰ ਇਜ਼ ਗੋਇੰਗ ਇਨ ਉਹ ਵੱਡਾ ਸਕੈਨਰ ਆ ਹੀ ਇਜ਼ ਅ ਬਿਗ ਸਕੈਨਰ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਹਿੰਦੇ ਤੇਰੀ ਰੂਹ ਤੋਂ ਭੱਜ ਕੇ ਮੈਂ ਕਿੱਥੇ ਜਾਵਾਂ ਐਸ ਐਵਰੀ ਹੈਵ ਟਾਕਡ ਅਰਲੀਅਰ ਦੈਟ ਵੇਅਰ ਆਈ ਕੈਨ ਫਲੀ ਫਰਮ ਯੂਰ ਸਪਿਰਿਟ ਕਹਿੰਦਾ ਆਕਾਸ਼ ਤੇ ਚੜਾਂ ਉੱਥੇ ਵੀ ਤੂੰ ਆ ਥੱਲੇ ਉਤਰਾਂ ਉੱਥੇ ਵੀ ਤੂੰ ਆ ਹਨੇਰੇ 'ਚ ਚਲਿਆ ਜਾਵਾਂ ਉੱਥੇ ਵੀ ਤੂੰ ਆ ਚਾਨਣ 'ਚ ਚਲਿਆ ਜਾਵਾਂ ਕਿਹੜੀ ਚੀਜ਼ ਲੁਕਾ ਸਕਦੇ ਆ ਬਹੁਤ ਹੋਂ ਐਂਡ ਹੀ ਸੈਡ ਇਫ ਆਈ ਗੋ ਇਨਟੂ ਦ ਹੈਵਨਸ ਯੂ ਆਰ ਦੇਅਰ ਇਫ ਯੂ ਗੋ ਡੀਪ ਡਾਊਨ ਬਚਨ ਦੇ ਵਿੱਚ ਯੂ ਆਰ ਦੇਅਰ ਆਈ ਕੈਨ ਨਾਟ ਹਾਈਡ ਐਨੀਥਿੰਗ ਫਰਮ ਬਚਨ ਦੇ ਵਿੱਚ ਲਿਖਿਆ ਗਿਆ ਆਪਣੀਆਂ ਜ਼ਿੰਦਗੀਆਂ ਉਹਦੇ ਸਾਹਮਣੇ ਇੱਕ ਖੁੱਲੀ ਕਿਤਾਬ ਦੀ ਤਰ੍ਹਾਂ ਪਈਆਂ ਐਂਡ ਇਨ ਦ ਵਰਡ ਆਫ ਗੋਡ ਇਟ ਸੇਜ਼ ਆਰ ਲਾਈਵਸ ਆਰ ਲਾਈਕ ਓਪਨ ਬੁੱਕ ਇਨ ਫਰੰਟ ਆਫ ਹਿਮ ਤੇ ਜਿਹੜਾ ਉਹਦੀ ਸੰਗਤੀ ਦੇ ਵਿੱਚ ਆ ਕੇ ਉਹਦੋਂ ਮਾਫੀ ਮੰਗ ਕੇ ਗਾਹਾਂ ਆਪਣੇ ਜੀਵਨ ਨੂੰ ਤੋਰਦਾ ਉਹਦਾ ਉਹ ਸੁਪਰਨੈਚਰਲ ਕਾਉਂਸਲਰ ਬਣ ਜਾਂਦਾ ਐਂਡ ਹੂਵਰ ਕਮ ਇਨ ਪ੍ਰੈਜ਼ੈਂਸ ਆਸਕ ਫਾਰ ਫੋਰਗਿਵਨੈਸ ਐਂਡ ਮੂਵ ਫਾਰਵਰਡ ਹੀ ਬਿਕਮਸ ਅ ਸੁਪਰਨੈਚਰਲ ਕਾਉਂਸਲਰ ਸੋ ਪਾਕ ਰੂਹ ਦੇ ਨਾਲ ਲਗਾਤਾਰ ਭਰਦੇ ਰਹੋ ਜਦੋਂ ਅਸੀਂ ਭਰਦੇ ਹਾਂ ਪਾਕ ਰੂਹ ਦੇ ਨਾਲ ਆਪਣੇ ਆਪ ਨੂੰ ਦੁਆ ਉਹਦੇ ਸਭ ਤੋਂ ਵੱਡਾ ਇੱਕੋ ਹੀ ਆ ਗੱਲ ਬਈ ਆਪਾਂ ਵੱਧ ਤੋਂ ਵੱਧ ਉਹਦੇ ਚਰਨਾਂ ਦੇ ਵਿੱਚ ਬੈਠੋ ਐਦਾਂ ਫਿਰ ਪਾਕ ਰੂਹ ਸਾਨੂੰ ਅਨੁਆਇੰਟ ਕਰਦਾ ਰਹਿੰਦਾ ਆ So keep filling with His presence and try to sit in His presence. That way, we can fill with His Holy Spirit. जरूर वो anoint करता है तो परमेश्वर का आत्मा जगह साढे उत्ते जगह उत्तरे आंगदा है। ਉਹ ਕੀ ਉਹ ਉੱਤੇ ਆ ਜਾਂਦਾ ਸਾਡੇ ਤੇ ਜਿਹੜਾ ਵੀ ਨਿੱਕਾ ਮੋਟਾ ਸਾਡੇ ਕਚਰਾ ਕੁਚਰਾ ਆਹਾ ਕਿਰਤ ਮਿਰਚਾ ਜਿਹੜੀ ਉਹ ਸਭ ਮਿੱਟੀ ਦੇ ਕਣਜਾਂ ਵਾਂਗੂ ਥੱਲੇ ਬਹਿ ਜਾਂਦੀ ਹੈ ਐਂਡ ਵੈਨ ਦ ਹੋਲੀ ਸਪਿਰਿਟ ਕੇਮ ਇਨ ਟੂ
to us and he fills us with his Holy presence, then all the other things vanish away. Lebe jado main aa message likhdi si na, mainu ek hor badi gall yaad aayi. And when I was writing this message, aaj kal bada hai ve YouTube te utte log apne point vagera banan nu lagge hoye ne, aivein likh dinde aa. Kal main maade ja Facebook te dekhya ek kudi de hath de utte itthe geete rakhe ve, kehndi to aah the kine kehndi aa. ਇਹਨੂੰ ਪਤਾ ਵੀ ਆ ਜਿਹੜੇ ਮੇਰੇ ਹੱਥ ਦੇ ਪਏ ਨੇ ਕੀ ਕਹਿੰਦੇ ਆ ਐਂਡ ਆਈ ਸੌ ਸਮਥਿੰਗ ਔਨ ਫੇਸਬੁੱਕ ਦੈਟ ਗਰਲ ਵਾਸ ਪਲੇਇੰਗ ਵਿਦ ਰੌਕਸ ਐਂਡ ਹੀ ਸੈਡ ਤੁਹਾਨੂੰ ਪਤਾ ਨਾ ਕਿ ਆਪਾਂ ਰੋੜੇ ਖੇਲਦੇ ਹੁੰਦੇ ਸੀ ਐਂਡ ਯੂ ਨੋ ਵੀ ਨੀਡ ਉਹ ਜਦੋਂ ਮੈਂ ਬੱਚੇ ਨੂੰ ਤਿਆਰ ਕਰਦੀ ਸੀ ਮੈਂ ਤਾਂ ਪਰਮੇਸ਼ਰ ਦਾ ਬਚਨ ਕਹਿੰਦਾ ਕਿ ਤੁਸੀਂ ਮੈਂ ਕਹਿੰਦਾ ਜਦੋਂ ਤੁਸੀਂ ਮੇਰੀ ਪਾਕ ਰੂਹ ਦੀ ਹਜ਼ੂਰੀ 'ਚ ਬੈਠਦੇ ਹੋ ਮੈਂ ਤੁਹਾਨੂੰ ਕਹਿੰਦਾ ਡਬੋ ਦਿੰਦਾ ਇਹਦੇ ਵਿੱਚ And whenever I was preparing the word of God, it talked to me that whenever you sit into my presence, I will take you deep down. ਤੇ ਰੋੜੀਆਂ ਵਾਲੀ ਗੱਲ ਮੈਨੂੰ ਕਿੱਥੋਂ ਯਾਦ ਆਈ ਮੈਨੂੰ ਇਉਂ ਯਾਦ ਆਈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਕਿਹਾ ਮੈਂ ਵੀ ਅੱਜ ਉਹਦੇ ਉੱਤੇ ਪਾਉਂਗੀ ਲੈ ਕੇ ਤੁਹਾਨੂੰ ਪਤਾ ਵੀ ਲਲਾਰੀ ਕੀ ਹੁੰਦਾ ਲਲਾਰੀ ਕੀ ਹੁੰਦਾ ਕਿਹਨੂੰ ਪਤਾ ਲਲਾਰੀ ਕੌਣ ਹੁੰਦਾ ਲਲਾਰੀ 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 ਹਾਂਜੀ ਮੈਂ ਜੀ ਹਾਂਜੀ ਬ੍ਰਦਰ ਜਸਵੰਤ talking to someone else. देखो परमेश्वर ने अपना पुत्र भेजा ऊपरों
you know the father sent his son from the heaven. आत्मा भेजा ऊपरों. And the son sent the Holy Spirit from the heaven. कारे ने भेजा. For what? ताके सानू वो अपने पिता के नाल मिलाके रखे. So that he can connect us with his father. पवित्र आत्मा जो आया पास्टर जी ने दसे आपा भी सारे पढ़ दिया वचन दे विच पास्टर जी ने अभी गल्ला इथे मतलब उन्हां दी प्रीचिंग दी शेयर कर रहे हां उन्हां ने दसया भी परमेश्वर दा आत्मा जिहड़ा इक कबूतर दी न्याई आण के प्रभु यीशु दे उत्ते ठहर गए. And as pastor ji shared with us the Holy Spirit came like a dove and stayed on the Lord Jesus. जिहड़ा कबूतर आ उह पवित्र आत्मा दा सिंबल आ. And dove is like a symbol of Holy Spirit. ਕੀ ਅਰਥ ਆ ਕਬੂਤਰ ਦਾ ਅਰਥ ਇਹ ਹੈਗਾ ਉਹ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਹੁੰਦੇ ਸੀਗੇ ਵੀ ਕਬੂਤਰ ਨੂੰ ਚਿੱਠੀ ਪੜਾ ਦਈਏ ਉਹ ਮਤਲਬ ਇਹ ਉਹ ਸੁਨੇਹੇ ਲਿਜਾਣੇ ਲਿਆਉਣੇ ਤੇ ਪਹੁੰਚਾਉਣੇ ਇਹ ਕੰਮ ਕਰਦਾ ਸੀ. And the pigeon is a symbol of a messenger. ਹੋਰ ਕਾਂ ਜਿਹੜੀ ਕਾਹਤੋਂ ਕੀ ਸਿੰਬਲ ਬਣਾਇਆ ਬਾਥਰੂਮ ਦਾ ਕਿਉਂਕਿ ਉਹ ਕਾਂ ਜਿਹੜੀਆਂ ਦੇ ਕੰਮ ਨਹੀਂ ਉਹ ਕਬੂਤਰ ਦਾ ਹੀ ਕੰਮ ਆ ਵੀ ਪਰਮੇਸ਼ਰ ਦਾ ਸੁਨੇਹਾ ਸਾਡੇ ਕੋਲੇ ਸਾਡਾ ਸੁਨੇਹਾ ਪਰਮੇਸ਼ਰ ਦੇ ਕੋਲੇ ਲੈ ਕੇ ਆਉਣਾ. Why did they don't use the ravens or sparrows for a messenger, but it is a work of pigeon who can work as a messenger into the Lord and us. बहुत परमेश्वर की आत्मा ने नाल भरने इतने फायदे थे परमेश्वर की आत्मा ने अपने आप दे विच ही बहुत फायदे थे बेनिफिट्स ने अपन बरतना ने. And if we fill us with the Holy Presence, then we can receive lots of benefits. परमेश्वर की आत्मा जेड़ा सानू साडे भविष्य बारे दसदा. And Holy Spirit teach us about the future. इको एक परमेश्वर का इको एक हा वचन हा जिहदे विच भविष्य दे बारे फ्यूचर दे बारे दस्या गया. And this is the only word of God that tells us about the future. दुनिया दा कोई भी ग्रंथ दुनिया दी कोई भी किताब किसे नु पता ही नहीं फ्यूचर साडा की होना है. And none of other sacred books can tell us about our future, but only this word of God. ਉਹ ਜਮਾਨੇ ਚਲੇ ਗਏ ਜਦੋਂ ਇਹ ਪਾਤਿਆਂ ਪੰਡਤਾਂ ਦੇ ਤੁਰੇ ਫਿਰਦੇ ਸੀ ਕਦੇ ਕੁੰਡਲੀਆਂ ਦਿਖਾ ਲੋ ਕਦੇ ਟੇਵੇ ਦਿਖਾ ਲੋ ਕਦੇ ਕੁਛ ਕਰ ਲੋ ਓਏ ਉਹਨਾਂ ਨੂੰ ਤਾਂ ਆਪਦੇ ਫਿਊਚਰ ਦਾ ਹੀ ਪਤਾ ਸਾਡਾ ਕੀ ਦੱਸਾਂਗੇ. And those times are gone when we used to go to the priest and the religious people to ask us about our future because they cannot tell us anything because they didn't know about themselves too. ਜਗਨਨਾਥ ਦੀ ਕਿਤਾਬ 16 ਦੇ 13 14 ਦੇ ਪਤਾ ਕੀ ਲਿਖਿਆ ਹੋਇਆ. In John 13:16 फ्यूचर खोलता दसदा भी भैन भैन जिंदगी च की होने वाला की होने वाला की होने वाला चंगिया बरकत आने वाली अलर्ट करता चेतावनी दिता परमेश्वर का आत्मा पहला अपने नबियों के नाल गल करता फिर वो उन्होंने उत्ते काम करता. And in the book of Amos 3:7 it says the spirit of God works through his prophets. It comes to his prophets, then he starts working into the people's life. And the people on the outside world cannot receive these blessings. And they are empty and they have no knowledge about it. They cannot get anything. सारी समझ ते अकल दा मालिक इत्थे ही आ आही खजाना सारी समझ ते कहंदा जे किसे नु बुद्ध दा घट आया जे किसे कोले समझ नहीं मेरे तो मंगो कहंदा मैं तुहानु दऊंगा बगैर उलंभे तो. And he is the word of God and his Lord is the Lord of wisdom. He said if you do not have a wisdom talk to me and I will give it to you. ते ए ओदो हुंदा वा ਜਦੋਂ ਪਰਮੇਸ਼ਰ ਦਾ ਆਦੇਸ਼ ਵਿੱਚ ਆਪਾਂ ਸਮਾਂ ਬਤੀਤ ਕਰਦੇ ਹਾਂ. ਇਹ ਉਹ ਵੀ ਹੈਪਨ ਦੈਟ ਟਾਈਮ ਵੈਨ ਵੀ ਸਪੈਂਡ ਟਾਈਮ ਇਨ ਲੋਰਡਸ ਪ੍ਰੈਜ਼ੈਂਸ. ਉਹ ਵੀ ਹਜ਼ੂਰੀ ਦੇ ਵਿੱਚ ਬੈਠ ਕੇ ਉਹਦੇ ਨਾਲ ਗੱਲਬਾਤ ਕਰਦੇ ਹਾਂ ਜਦੋਂ. ਵੀ ਸੈਂਟ ਇਨਟੂ ਹਿਸ ਪ੍ਰੈਜ਼ੈਂਸ ਐਂਡ ਵੀ ਟਾਕ. ਉਹ ਕਹਿੰਦਾ ਮੈਂ ਪਵਿੱਤਰ ਹਾਂ ਤੁਸੀਂ ਵੀ ਪਵਿੱਤਰ ਬਣੋ. ਹੀ ਸੈਡ ਆਈ ਐਮ ਹੋਲੀ ਐਂਡ ਯੂ ਸ਼ੁੱਡ ਬੀ ਹੋਲੀ. ਕਹਿੰਦਾ ਕਿ ਜਦੋਂ ਤੁਸੀਂ ਆਪਣੇ ਇਸ ਪਵਿੱਤਰਤਾਈ ਦੇ ਰਾਹ ਦੇ ਵਿੱਚ ਤੁਰਦੇ ਹੋ ਫਿਰ ਤੁਹਾਨੂੰ ਇੱਕ ਇਹੋ ਜਿਹੀ ਖੁਸ਼ੀ ਮਿਲਦੀ ਆ ਇੱਕ ਐਸੀ ਜ਼ਿੰਦਗੀ ਮਿਲਦੀ ਆ ਜਿਹੜੀ ਖੁਸ਼ੀ ਨਾਲ ਭਰੀ ਵੀ ਜਿਹੜੀ ਪਿਆਰ ਨਾਲ ਭਰੀ ਵੀ ਜਿਹੜੀ ਆਨੰਦ ਨਾਲ ਭਰੀ ਵੀ ਜਿਹੜੀ ਬਰਕਤਾਂ ਨਾਲ ਭਰੀ ਵੀ. And whenever you walk on his ways, you receive the life filled with happiness, joy, and everything. ਇਸ ਤਰ੍ਹਾਂ ਪਰਮੇਸ਼ਰ ਦਾ ਮਕਸਦ ਪੂਰਾ ਹੁੰਦਾ ਕਿਉਂਕਿ ਪਰਮੇਸ਼ਰ ਇਹੀ ਕੁਛ ਕਰਨ ਦੇ ਵਾਸਤੇ ਪਰਮੇਸ਼ਰ ਪ੍ਰਭੂ ਯਿਸੂ ਇਸ ਧਰਤੀ ਦੇ ਉੱਤੇ ਆਏ ਸੀ ਇਹੀ ਕੁਛ ਕਰਨ ਦੇ ਵਾਸਤੇ ਉਹਨਾਂ ਨੇ ਪਵਿੱਤਰ ਆਤਮਾ ਨੂੰ ਭੇਜਿਆ. And the same way the Lord's purpose got fulfilled because for this the Lord Jesus came and his Holy Spirit came. ਉਹ ਬਾਹਰ ਦੇ ਲੋਕਾਂ ਨੂੰ ਕੁਛ ਨਹੀਂ ਪਤਾ. And the people in the outside world doesn't know anything. ਅਸੀਂ ਜਦੋਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਵੀ ਜਿਹਨੂੰ ਵੀ ਕਿਸੇ ਨੂੰ ਗੱਲ ਇਹ ਦੱਸੀ ਵੀ ਪ੍ਰਭੂ ਯਿਸੂ ਮਸੀਹ ਪਾਪੀਆਂ ਦੀ ਖਾਤਰ ਇੱਥੇ ਆਏ ਲੈ ਕੀ ਨਹੀਂ ਦੇਖਿਆ ਵਾ ਰੱਬ ਕੀ ਨਹੀਂ ਦੇਖਿਆ ਵਾ ਇਹ ਐਵੇਂ ਹੀ ਗੱਲਾਂ ਨੇ.
And when we tell other people that Lord Jesus came for the sinners, they said, "Who knows the Lord? No one have ever seen the Lord." आ जेडी भी गल बोली आ इस वचन तो बोली आ आपने कोण बना के कोई नहीं बोली एक और गल बोल दिया जो अन्ना की किताब वो दे पहले चैप्टर दी ठार नहीं है तेरे बच्चे पता की लिखा हुआ वो च लिखा हुआ कहता पिता नू परमेश्वर नू किसे ने नहीं देखा पर वो दे पुत्र ने वो सुनवाण के प्रगट किया हालेलुया जॉन
ਬਚਨ ਪ੍ਰਚਾਰ ਕਰਨ ਵਾਸਤੇ ਗਏ ਉਹਦੇ ਇੱਕ ਭਰਾ ਸੀਗਾ And in 1996, Pastor Ji went to preach the word into someone's house. Oh, prasi, matlab dharmgranthi siga. And there was a brother who was a religious. बड़े सोने चिट्टे कपड़े पाए थे सारा कुछ एकदम है ना ते पास्टर जी कहने भी दर्शन लगे कहने जगह प्रभु यीशु मसीह वो पापियां नहीं खाते रहे And he was well dressed in white clothes and Pastor Ji started saying to him, the Lord Jesus came for sinners. Oh, granthi bhai, बता की कहना कि फिर जी तुसी पापियां दे कोले ही जाओ And you know what the priest said, then you need to go to the sinner's house. ਪਤਾ ਹੀ ਨਹੀਂ ਪਾਪ ਕੀ ਆ ਉਹਨਾਂ ਨੂੰ ਪਤਾ ਹੀ ਨਹੀਂ ਕਿਉਂਕਿ ਉਹ ਫਿਰ ਉਹੀ ਗੱਲ ਆ ਉਹ ਖੋਖੜੇ ਨੇ ਉਹਨਾਂ ਨੂੰ ਬੇਸਮਝ ਨੇ ਉਹਨਾਂ ਨੂੰ ਕੁਝ ਨਹੀਂ And they don't know the but the sin is because they are without understanding and ਪਰਮੇਸ਼ਰ ਨੇ ਇਹ ਸਾਰੀ ਜ਼ਿੰਮੇਵਾਰੀ ਆਪਾਂ ਨੂੰ ਹੁਣ ਦਿੱਤੀ ਆ ਆਪਣੇ ਹੱਥ ਦੇ ਵਿੱਚ Lord have given this responsibility to us now ਤਾਂ ਕਿ ਉਹ ਵੀ ਇਹ ਨਵੀਂ ਸ੍ਰਿਸ਼ਟੀ ਨੂੰ ਬਣਾ ਸਕਣ So that they can receive this new creation as well ਤੇ ਪਰਮੇਸ਼ਰ ਨੇ ਇਹ ਸਾਰਾ ਜਿਹੜਾ ਪੁਰਾਣਾ ਕੁਝ ਸੀਗਾ ਬੰਦ ਕਰਕੇ ਸਾਰਾ ਕੁਝ ਤੇ ਨਵਾਂ ਸ਼ੁਰੂ ਕਰਕੇ ਇੱਕ ਹੋਰ ਐਲਾਨ ਕਰ ਦਿੱਤਾ And Lord has closed all those old things and he make a new announcement ਨਵਾਂ ਜਿਹੜਾ ਐਲਾਨ ਸੀ ਉਹ ਪਤਾ ਕੀ ਕੀਤਾ ਕਹਿੰਦਾ ਜਿਹੜਾ ਨਵਾਂ ਸ੍ਰਿਸ਼ਟੀ ਦਾ ਜਿਹੜਾ ਸੈਗਮੈਂਟ ਆ ਜਿਹੜਾ ਇਹ ਸੈਗਮੈਂਟ ਆ ਜੇ ਇਸ ਸੈਗਮੈਂਟ ਦੇ ਵਿੱਚ ਕੋਈ ਦਾਖਲ ਹੋਣਾ ਚਾਹੁੰਦਾ ਆ ਤਾਂ ਬੜੀ ਖੁਸ਼ੀ ਨਾਲ ਆ ਜਾਓ ਮੇਰੇ ਪੁੱਤਰ ਤੇ ਵਿਸ਼ਵਾਸ ਕਰਕੇ And he said if someone wants to come into this new creation he needs to believe on his son ਬਚਨ ਦੇ ਵਿੱਚ ਰੋਮਨ ਦੀ ਕਿਤਾਬ ਉਹਦੇ 12 ਲਿਖਦੇ ਆ ਇਹਦੀ 2 ਐ ਮੇਰੀ ਬਹੁਤ ਫੇਵਰਟ ਐ ਤਾਂ ਐਂਡ ਰੋਮਨ 12 2 ਉਹਦੇ ਵਿੱਚ ਲਿਖਿਆ ਹੋਇਆ ਕਹਿੰਦਾ ਜੇ ਕੋਈ ਆਪਣੇ ਆਪ ਨੂੰ ਬਦਲ ਕਹਿੰਦਾ ਆਪਣੇ ਆਪ ਨੂੰ ਸੰਸਾਰ ਦੇ ਅਨੁਕੂਲ ਨਾ ਬਣਾਓ ਜੇ ਕੋਈ ਆਪਣੇ ਆਪ ਨੂੰ ਬਦਲਣਾ ਚਾਹੁੰਦਾ ਆ ਕਹਿੰਦਾ ਕਿ ਤੁਸੀਂ ਆਪਣਾ ਆਪ ਮੇਰੇ ਹੱਥਾਂ ਦੇ ਵਿੱਚ ਦੇ ਦਿਓ ਮੈਂ ਕਹਿੰਦਾ ਤੁਹਾਨੂੰ ਨਵਾਂ ਬਣਾ ਦੂੰ ਪਰ ਮੈਂ ਤੁਹਾਨੂੰ ਨਵੀਂ ਸ਼ੇਪ ਦੇ ਦੂੰਗਾ And it says, and do not be conformed to this world, but be transformed by the renewing of your mind. ਹਰੇਕ ਨਵੇਂ ਸਾਡੀ ਜ਼ਿੰਦਗੀ ਦੇ ਵਿੱਚ ਹਰੇਕ ਥਾਂ ਦੇ ਵਿੱਚ ਉਹ ਸਾਰੇ ਨੂੰ ਪੁਰਾਣੇ ਨੂੰ ਦੱਬ ਕੇ ਤੇ ਨਵਾਂ ਸਟਾਰਟ ਕਰ ਦਿੰਦਾ ਵਾ ਐਂਡ ਹੀ ਇਜ਼ ਦ ਵਨ ਹੂ ਬ੍ਰਿੰਗ ਦ ਕੰਪਲੀਟ ਚੇਂਜ ਹੀ ਜਸਟ ਬੈਰੀ ਆਲ ਦ ਓਲਡ ਥਿੰਗਸ ਐਂਡ ਬ੍ਰਿੰਗ ਨਿਊ ਥਿੰਗਸ ਇਨ ਟੂ ਅੱਜ ਉਹ ਪਾਸਟਰੀ ਦੀਆਂ ਪ੍ਰੀਚਿੰਗ ਦੇ ਵਿੱਚੋਂ ਥੋੜੀ ਜਿਹੀ ਝਲਕ ਲਈ ਹੈਗੀ ਆ ਇਹਦਾ ਮਤਲਬ ਇਹ ਨਹੀਂਗਾ ਬਈ ਆਪਾਂ ਪਾਸਟਰ ਜੀ ਦੀਆਂ ਉਹ ਜਿਹੜੀਆਂ ਸਾਨੂੰ ਸਿਖਾ ਕੇ ਗਏ ਨੇ ਉਹਦੇ ਉੱਤੇ ਕੋਈ ਕ੍ਰਿਟਿਸਿਜ਼ਮ ਕਰਨਾ ਆ ਜਾਂ ਵੀ ਅਸੀਂ ਉਹਦੇ ਉੱਤੇ ਕੋਈ ਬਹਿਸ ਕਰਨੀ ਆ And the meaning of this taking the glance of the pastor preaching doesn't mean we are criticizing him. मेरा अपना है एक्सपीरियंस है कई बार पहले मेरी वचन पर ले नहीं पैंदा हुंदा And it is my experience that sometimes for the first time we don't receive कई बार ना मैं मेरे गल कर दियो कि अभी असी तो हम दूजी बार सुनने लगे हां And some sisters talk to me too that are we gonna listen the word for second time क्योंकि ओली समझ आ जड़ी दूजी बार ही पैंदी है असल वेच जे देखया जाए कल you understand for the second time हो सकदा आ सारी गल्लां भी जड़ी ਕਿੰਨੀਆਂ ਕੀਤੀਆਂ ਨੇ ਆਪਾਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਇਹਨਾਂ ਦੇ ਵਿੱਚੋਂ ਵੀ ਕਈ ਗੱਲਾਂ ਆਈਆਂ ਹੋਣਗੀਆਂ ਜਿਹੜੀਆਂ ਤੁਹਾਨੂੰ ਆਏ ਲੱਗੇ ਭਾਈ ਇਹ ਕਦੋਂ ਸੁਣਾਤੀਆਂ ਐਂਡ ਮੇ ਯੂ ਯੂ ਡੋਨਟ ਰਿਮੈਂਬਰ ਦੀਸ ਥਿੰਗ ਦੈਟ ਵੀ ਆਰ ਟਾਕ ਟੂਡੇ ਅਬਾਊਟ ਦ ਓਲਡ ਪਰਮੇਸ਼ਰ ਕਹਿੰਦਾ ਕਿ ਉਹ ਮੇਰੇ ਤੇ ਤੁਸੀਂ ਅੱਖਾਂ ਲਗਾਓ ਐਂਡ ਲਾਰਡ ਸੇਜ਼ ਯੂ ਨੀਡ ਟੂ ਫੋਕਸ ਯੂਰ ਆਈਜ਼ ਆਸ ਜੀ ਨੇ ਇੱਕ ਹੋਰ ਇਲੂਸਟ੍ਰੇਸ਼ਨ ਦਿੱਤੀ ਸੀਗੀ ਪਾਸਟਰ ਜੀ ਗੇਵ ਅਸ ਅਨਦਰ ਐਗਜ਼ਾਮਪਲ ਉਹਨਾਂ ਨੇ ਕਿਹਾ ਆਪਣੇ ਹੱਥਾਂ ਹੀ ਕਰੋ He said, you need to do your hands like this. ਜਦੋਂ ਹੱਥਾਂ ਇਹ ਕਰਨ ਨੂੰ ਅੱਜ ਮੇਰੀ ਪੁਰਾਣੀ ਇਲੂਸਟ੍ਰੇਸ਼ਨ ਦਿੱਤੀ ਸੋ ਉਹ ਪਾਸਟਰ ਜੀ ਕਹਿੰਦੇ ਸੀ ਇਹ ਹੱਥ ਨੂੰ ਲਿਆ ਕੇ ਆਗੇ ਮੂੰਹ ਨੂੰ ਰੱਖ ਦੋ And he said, you need to bring this hand and put it up. ਉਹ ਇਹ ਇਲੂਸਟ੍ਰੇਸ਼ਨ ਤਾਂ ਦਿੱਤੀ ਸੀ ਵੀ ਭਾਈ ਆਪਣੀ ਜ਼ਬਾਨ ਤੇ ਕੰਟਰੋਲ ਕਰਿਆ ਕਰੋ So he gave this example so that we can control ਖਾਸ ਕਰਕੇ ਭੈਣਾਂ ਨੂੰ ਦਿੱਤੀ ਸੀ ਇਹ ਐਗਜ਼ਾਮਪਲ And he gave this example for sisters. ਇਹ ਕਿ ਪਾਸਟਰ ਜੀ ਜਦੋਂ ਪਾਸਟਰ ਜੀ ਨਹੀਂ ਆਏ ਕਿਹਾ ਤਾਂ ਭੈਣਾਂ ਨੇ ਸੋਚਿਆ ਵੀ ਉਹੀ ਆ ਪਾਸਟਰ ਜੀ ਮੋਰੀ ਕੱਟ ਮਾਰੀ ਕਹਿੰਦੇ ਕਿ ਆ ਲਿਆ ਕੇ ਆਪਣੀਆਂ ਅੱਖਾਂ ਦੇ ਸਾਹਮਣੇ ਹੱਥ ਕਰ ਦੋ And now this time pastor ji said you need to break this hand and put it out of your eye kehnde hun tusi hath aa jehda inu farz kar lo ki eh ek todi problem aa and he said you need to recognize this hand is your problem kehnde jadon tusi hath aa kar gaya to todi akhan jehdi todi problem te lag gayi farz kita bada sara area aa ohnu farz kar lo ki ek rabb di matlab rabb ohde warga ta nahi aa par matlab todi problem aa jehdi ohne us rabb nu lko liya ohne katta And what this means by that you have focused on the problems and you don't know anything about the Lord, you forget about it. ਤੁਹਾਡੀ ਅੱਖਾਂ ਨੇ ਜਿਹੜੀਆਂ ਉਹ ਤੁਹਾਡੀ ਪ੍ਰੋਬਲਮ ਤੇ ਲੱਗ ਗਈਆਂ ਤੇ ਰੱਬ ਤੁਹਾਨੂੰ ਕਿੱਥੇ ਦਿਸਣਾ ਵਾ ਇਹ ਹਟਾਵਾਂਗੇ ਤਾਂ ਰੱਬ ਦੀ ਸੁਗਾ And he said you either focus on the problem and you cannot see the Lord. ਇਹ ਤਾਂ ਦੋਨੇ ਹੁੰਦੇ ਕਹਿੰਦਾ ਜੇ ਮਤ ਕਹੋ ਖੁਦਾ ਸੇ
मेरी मुश्किलें बड़ी है, ये मत कहो खुदा से मेरी मुश्किलें बड़ी है, उन मुश्किलों से कह दो मेरा खुदा बड़ा है, मेरा खुदा बड़ा है। ਕਰਕੇ
परमेश्वर का आत्मा हर वेले अपने आसे पासे चक्कर काटता रहा, हर वेले चक्कर की कटता, बस नाल ही आप तुरते हैं, नाल ही तुरता आप अपने परछावा परछावा छड़ के चले जाओ, पर वो नहीं छड़ता। And he wants to give caution to his children so that they can understand the plans of Satan. Abrahamian di kitab 4:16 de vich likhya hoya kehnda oh pure bharose de naal ohde singhasan de kole chaliye taake lod pain de ohdi kripa nu prapt kar sakiye. Hallelujah. And it says come with the full belief and let's go to his throne so that we can receive his help when we are in need. ਅੱਜ ਆਪਾਂ ਪਰਮੇਸ਼ਰ ਦੇ ਸਾਹਮਣੇ ਸਾਰੇ ਜਣੇ ਬੈਠੇ ਹਾਂ, ਪਵਿੱਤਰ ਆਤਮਾ ਦੀਆਂ ਗੱਲਾਂ ਸੁਣੀਆਂ, ਮਿੱਠੀਆਂ ਗੱਲਾਂ, ਬਰਕਤ ਵਾਲੀਆਂ ਗੱਲਾਂ ਸੁਣੀਆਂ, ਆਪਾਂ ਕਿਉਂ ਨਾ ਸਾਰੇ ਖੜੇ ਹੋ ਜਾਈਏ। ਜੋ ਕੁਛ ਤੁਹਾਡੇ ਦਿਮਾਗਾਂ 'ਚ ਚੱਲ ਰਿਹਾ, ਤੁਹਾਡੇ ਮਨ ਦੇ ਵਿੱਚ ਕੋਈ ਕੜਵਾਹਟ ਆ, ਤੁਹਾਡੇ ਮਨ ਦੇ ਵਿੱਚ ਕੋਈ ਫਿਕਰ ਆ, ਤੁਹਾਡੇ ਮਨ ਦੇ ਵਿੱਚ ਕੋਈ ਸ਼ੰਕਾ ਆ, ਕੁਛ ਵੀ ਆ, ਤਾਂ ਕਿ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਆਪਾਂ ਪਰਮੇਸ਼ਰ ਦੇ ਸਾਹਮਣੇ ਆਈਏ, ਤਾਂ ਕਿ ਪਰਮੇਸ਼ਰ ਦਾ ਆਤਮਾ ਅੱਜ ਆਪਾਂ ਨੂੰ ਵਰਤ ਦੇਵੇ, ਆਪਾਂ ਨੂੰ ਸਿਹਤ ਦੇ ਵਿੱਚ, ਆਪਾਂ ਨੂੰ ਆਪਣੇ ਕਾਰੋਬਾਰ ਦੇ ਵਿੱਚ, ਹਰ ਥਾਂ ਦੇ ਉੱਤੇ ਆਪਾਂ ਨੂੰ ਪਰਮੇਸ਼ਰ ਦੀ ਲੋੜ ਆ। ਹਾਲੇਲੂਇਆ, ਥੈਂਕ ਯੂ ਜੀਸਸ, ਹਾਲੇਲੂਇਆ, ਹਾਲੇਲੂਇਆ। ਪ੍ਰਭੂ ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ ਖੁਦਾਵੰਦ ਦਾ, ਯਿਸੂ ਮਸੀਹ ਨਾਜ਼ਰੀ ਨਾਮ ਦੇ ਵਿੱਚ। ਪ੍ਰਭੂ ਜੀ ਅੱਜ ਜਿਹਦਾ ਪਰਮੇਸ਼ਰ ਤੁਸੀਂ ਸਾਡੇ ਨਾਲ ਇੱਕ ਇੱਕ ਨਾਲ ਗੱਲ ਕੀਤੀ, ਬਸ ਤੇਰਾ ਪਵਿੱਤਰ ਆਤਮਾ ਹੀ ਆ ਜਿਹੜਾ ਪ੍ਰਭੂ ਜੀ ਸਾਨੂੰ ਚਲਾਈ ਫਿਰਦਾ ਹੈ ਪਿਤਾ ਪਰਮੇਸ਼ਰ। ਅਸੀਂ ਤੇਰੇ ਤੋਂ ਬਗੈਰ ਕਿਸੇ ਕੰਮ ਦੇ ਨਹੀਂ ਗਏ ਪਿਤਾ ਪਰਮੇਸ਼ਰ। ਪ੍ਰਭੂ ਜੀ ਸੁਝਿਓ, ਅਸੀਂ ਕਮਜ਼ੋਰ ਡਿੱਗੇ ਟੁੱਟੇ ਘਰਾਂ ਤੋਂ ਆਉਂਦੇ ਹਾਂ ਪ੍ਰਭੂ ਜੀ, ਇੱਥੋਂ ਅਸੀਂ ਤੇਰੀ ਰੂਹ ਦੇ ਨਾਲ ਭਰ ਕੇ ਜਾਂਦੇ ਹਾਂ ਪਿਤਾ ਪਰਮੇਸ਼ਰ। ਪ੍ਰਭੂ ਜੀ ਯਿਸੂ ਮਸੀਹ ਸਾਡੇ ਵਿੱਚ ਇਹ ਰੂਹ ਪ੍ਰਭੂ ਜੀ ਤੇਰਾ ਜੋਰਾਂ ਨਾਲ ਕੰਮ ਕਰੇ ਪ੍ਰਭੂ ਜੀ। ਕੋਈ ਵੀ ਪ੍ਰਭੂ ਜੀ ਰੂਹ ਦੇ ਵਿੱਚ ਗਰੀਬ ਨਾ ਰਹੇ ਪ੍ਰਭੂ ਜੀ, ਕੋਈ ਵੀ ਰੂਹ ਦੇ ਵਿੱਚ ਕਮਜ਼ੋਰ ਨਾ ਰਹੇ ਪਿਤਾ ਪਰਮੇਸ਼ਰ। ਪ੍ਰਭੂ ਜੀ ਅੱਜ ਤੇਰਾ ਆਤਮਾ ਹਰ ਇੱਕ ਨਾਲ ਗੱਲ ਕਰੇ, ਤਾਕਤ ਦੇ ਅੱਜ ਜਿੰਨੇ ਵੀ ਭੈਣ ਭਰਾ ਇੱਥੇ ਬੈਠੇ ਪ੍ਰਭੂ ਜੀ, ਜੋ ਵੀ ਉਹਨਾਂ ਦੇ ਮਨਾਂ 'ਚ, ਜੋ ਵੀ ਉਹਨਾਂ ਦੇ ਸੋਚਾਂ ਦੇ ਵਿੱਚ ਚੱਲ ਰਿਹਾ ਪ੍ਰਭੂ ਜੀ, ਉਹਨਾਂ ਨੂੰ ਹੀਲ ਕਰੋ ਪਿਤਾ ਪਰਮੇਸ਼ਰ। ਪ੍ਰਭੂ ਜੀ ਤੇਰੇ ਘਰ ਦੇ ਵਿੱਚ ਆਇਆ ਅੱਜ ਤੱਕ ਕੋਈ ਖਾਲੀ ਨਹੀਂ ਗਿਆ ਪਿਤਾ ਪਰਮੇਸ਼ਰ। ਪ੍ਰਭੂ ਜੀ ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਅਸੀਂ ਤੇਰਾ ਧੰਨਵਾਦ ਕਰਦੇ ਹਾਂ। ਹਾਲੇਲੂਇਆ, ਤੁਸੀਂ